सत श्री अकाल विजन पंजाब टीवी वेख रहे हो तुसी, मैं सतविंदर सिंह रंधावा एक बार फिर लैके हाजिर हाँ जी शो विजन अदालत ते मेरे नाल मशहूर वकील सुनील मल्लन जी। मल्लन साहब की हाल चाल तुहाडे? सत श्री अकाल जी ते दर्शकों नूं सत श्री अकाल। वधिया जी वधिया वधिया। मौसम की कह रहा है फिर अजकल? मौसम बड़ा बेईमान है। बेईमान मौसम? बेईमान है। बेईमानी बड़ी हो रही है, कबूतरबाज लाड़े लाड़ियां दे। बेईमानी, माड़ी नीत, भुखे शोधे होना, यह चीज़ां दी जिहड़ी सच्चाई सामने आउंदी पई है। जिन्हें सी तो कभी चंडीगढ़ नहीं वेख्या उहनूं कनेडा जाण नूं मिल जाए तो फिर पंजाबी जिवें कहिंदा बांदर ते बन्ना ही है। सो जिहड़े लोग ऐसे ने जिन्हां ने कभी अपने बच्चे नूं घरों गुरद्वारा साहब तक कल्लिआं नहीं भेजिआ ते कनेडा दे जहाज चढ़ाउण लग्गिआ मिंट नहीं लाउंदे, उदों कुड़ी कल्ली है, इहनूं समझ नहीं, इंज हो जाएगा उंज हो जाएगा, वह सारिया शर्तां दा करैक्टर खत्म हो जांदा है ते उत्थे आप चढ़ा दिंदे ने ते उत्थे भी की कुछ हुंदा पिआ सब कुछ ही। अभियंत कौर दा मामला वेख लो। हांजी, आ बीते दिन मैं सुनिया जिहड़े महिला आयोग दे चेयरपर्सन ने मनीषा गुलाटी उन्होंने भी एक जिहड़ी चिट्ठी है कैनेडा सरकार तो आई है, वह पढ़ के दसी है कि उन्होंने कहा कि असी अगली जिहड़ी कार्रवाई वह करांगे, सानू ध्यान दे विच तुसी ये गल लई है, तो बहुत बहुत शुक्रिया तुहाडा। देखो बड़ा अफसोस हुंदा एडा वड्डा कमीशन, एडे वड्डे अहुदेदार, इन्नी पावर ते वेग जीआं गल्लां करन, स्वाद नहीं आउंदा। पूरी सल्तनत, पूरी टीम, पूरी मिनिस्ट्री है एक तरह दी, ओह पूरा कमीशन है। और मैं जस्टिन ट्रूडो नूं चिट्ठी लिखी सी ते उहने चिट्ठी लिख के कहता माफी दे दो जी लेट हो गए, 28 जुलाई तो पहला चिट्ठी लिखी सी, उन्होंने यही नहीं पता मैं अपनी चिट्ठी कदों लिखी सी। उन्होंने इंटरव्यू बड़े ध्यान नाल सुनो, उहदे च कोई स्पेसिफिक गल कीती उन्होंने? मैडम एक्चुअली ना कोई फिल्म फुल्म च जाना चाहते मैं लगता, उस करके सिर्फ मीडिया से आते ने, जिन्नियां ताकतां उन्होंने कोल ना 10% मैनू दे देन, मैं दसा काम किवें हुंदा। उन्होंने कमीशन च चले जाओ, उन्होंने बंदिआं नूं बोलण दी अकल नहीं। चल चल बाहर चल, चलो चलो इत्थे नहीं आना। वट नॉनसेंस, यू आर देयर टू लिसन अस। फिर मैं कमीशन नूं चिट्ठी दिंदा, कमीशन उस पुलिस वाले नूं चिट्ठी भेज दिंदे ने जिहदे तों मैं दुखी हाँ। फिर कमीशन क्यों बनाया? कमीशन का परपज है कि उत्थे बुलाओ, पुलिस वाले नूं बुलाओ, पार्टियां नूं बुलाओ, फैसले करो। मैं पुलिस के खिलाफ तो जा रहा, सुनवाई कोई नहीं, कार्रवाई किस तरह होगी जेकर उसके खिलाफ तुम जिदे खिलाफ दरखास्त है उन्होंने ही चिट्ठी भेज रहे हो कि तू ए फैसला कर दसो, वट इज दिस? फिर तो फैसला होगा ही। मेरे खिलाफ चिट्ठी मेरे को ही आ जाए या तुहाडे कोल भी आ जाए, तुम मेरे कलीग हो, तुम मेरे खिलाफ लिखोगे कि उस बंदे खिलाफ लिखोगे? डेफिनेटली मैनू बचाओगे। तो कमीशन नूं काम ही नहीं करना आता, पब्लिक का पैसा वेस्ट हो रहा है, तनखावां पेट्रोल वेस्ट कर रहे ने, ते उत्तों टीवी ते फिल्मां ते आ के मैं इहो कहूंगा वेग जिहां गल्लां कर रहे ने। मैडम खुश वेखो किन्ने ने, मैं कहा पहली बार कनेडा तो चिट्ठी आई लगती है जिहदे करके बड़े खुश ने कि चिट्ठी आ गई उत्थों। चिट्ठी आई तो बनाया की जे 30,000 परिवार बर्बाद होया बैठा है जिहदे विच कबूतरबाज लाड़े लाड़ी ने पैसे लवा ले बंदा भी खा गए। ऐसे कई केस ने जिहड़े NRI थाणियां ने धक्का करके जिहदे पैसे लगे सी उहदे खिलाफ फैसले कर करके ते ओह सबर करके घर बैठे ने, उहदे ते फैसला की कीता, इहदे ते जवाब देण। कमीशन नूं प्रोसीजर ही नहीं पता। एक रिटायर बंदा रखिआ ओह ते वैसे उड उड पैंदा, रख ली चिट्ठी जाओ, रख ली चिट्ठी जाओ, वह कलर्क वाला काम थोड़ी तुहाडे कोल कराना है। चिट्ठी रखनी कमिश्नर का काम नहीं है, कमिश्नर को दा केस पुटअप होवे। मैं कंप्लेंट दित्ती, मेरा आ सुनवाई नहीं हो रही, वो DC नूं कॉल कर सकदे है। कमीशन को इन्नी पावर है कि DC दा दफ्तर दा स्टाफ आवे, मैं आवां सामने बह के मेरे हक्कां दी रस्सी होवे, इह काम है कमीशन दा, ना कि चिट्ठी लैके DC नूं भेजनी वी इत्थे फैसला कर। DC कदे वी नहीं करेगा। उस पटवारी तो मैं दुखी हाँ
जिन्हें मेरी जमीन दी रेफरी करके कपिल देव नु कछलिया दे भी लिखता है उसे पटवारी को वापस जाते भी पटवारी कहता एहोजी कई रुलियां फिर दी अपनी इज्जत अपनी बेइज्जती आप कराते ने लोग सो क्यों नहीं एक कमीशन उन्होंने पनिश कर सकता है कभी पनिशमेंट नहीं किसे दो मुलाजम एक बार पनिश करके अखबार च कढ़ा दो ना टीवी ते आओ ओदे आ जाओ कि आ पुलिस वाला गलत लभ्या तो मैं इन्नी डिमोशन करती या सस्पेंड कराता है वेखो किन्ने सुधरते ने कि अधिकार कमीशन कोल हैगा ये भी सवाल उठता यस पढ़ो अपना एक्ट नहीं पढ़ना तो मेरे को ट्यूशन रख लैन मैं पढ़ा देना मैं मतलब किसी वकील को ट्यूशन रख लैन पढ़ा लो ओदे कोलो जे तुहानू ओदी इंटरप्रिटेशन नहीं आती सानू ते आती है ना तुहानू तुहाडे राइट्स ही नहीं पता ਤੁਹਾਨੂੰ ਤੁਹਾਡੇ ਤਾਕਤਾਂ ਹੀ ਨੀ ਪਤਾ ਤੇ ਤਾਕਤ ਯਾਦ ਕਰਾਉਣ ਵਾਲਾ ਹਨੂਮਾਨ ਨਾਲ ਰੱਖ ਲਓ ਇੱਕ ਜਾਮਨਤ ਸੀ ਨਾ ਜਿਹੜਾ ਹਨੂਮਾਨ ਨੂੰ ਯਾਦ ਕਰਾਉਂਦਾ ਸੀ ਕਿ ਤੂੰ ਉੱਡ ਸਕਦਾ ਤੇ ਉਹ ਜਿਹਾ ਰੱਖ ਲਓ ਆਪਣੇ ਨਾਲ ਤੁਹਾਨੂੰ ਯਾਦ ਕਰਾ ਦੇਗਾ ਕਿ ਤੁਹਾਡੀ ਪਾਵਰ ਕੀ ਹੈ ਸੋ ਏਡੀ ਵੱਡੀ ਅਹੁਦੇ ਤੇ ਬਹਿ ਕੇ ਇਹੋ ਜਿਹੀਆਂ ਵੇਗ ਗੱਲਾਂ ਕਰਨੀਆਂ ਨਹੀਂ ਸ਼ੋਭਾ ਦਿੰਦੀਆਂ ਆਫਟਰ ਆਲ ਤੁਸੀਂ ਬਹੁਤ ਵੱਡੀ ਪੋਸਟ ਤੇ ਬੈਠੇ ਹੋ ਔਰ ਕੋਈ ਚੰਗਾ ਕੰਮ ਕਰੋ ਜਿਹਦੇ ਨਾਲ ਸੁਸਾਇਟੀ ਦਾ ਕੋਈ ਮੈਸੇਜ ਪਹੁੰਚੇ ਫਰਕ ਕੀ ਪਿਆ ਬਿੰਦ ਕੌਰ ਵਾਪਸ ਆ ਗਈ ਮੈਨੂੰ ਦੇ ਦੋ ਕਮਿਸ਼ਨ ਚਾਰ ਦਿਨ ਲਈ ਮੈਂ ਪ੍ਰੋਮਿਸ ਕਰਦਾ ਦੋ ਮਹੀਨੇ ਬਿੰਦ ਕੌਰ ਲੈਊਂਗਾ ਕੋਆਰਡੀਨੇਸ਼ਨ ਕਰਨੀ ਹੈ ਨਾ ਮਿਨਿਸਟਰੀ ਆਫ ਹੋਮ ਨਾਲ ਇੰਡੀਆ ਚ ਕੈਨੇਡੀਅਨ ਅੰਬੈਸੀ ਨਾਲ ਤੇ ਫੋਰਨ ਚ ਇੰਡੀਅਨ ਅੰਬੈਸੀ ਨਾਲ ਤੇ ਉਹਨਾਂ ਦੀ ਬਾਰਡਰ ਏਜੰਸੀ ਨਾਲ ਤੇ ਉੱਥੋਂ ਦੀ ਪੁਲਿਸ ਨਾਲ ਤੇ ਉਸ ਅਹੁਦੇ ਕੋਲ ਪਾਵਰ ਹੈ ਪਰਿਵਾਰ ਨੂੰ ਅਜੇ ਤੱਕ ਇਨਸਾਫ਼ ਨਹੀਂ ਮਿਲਿਆ ਘਰ ਦਾ ਪੁੱਤ ਮਰਿਆ ਕਿਸੇ ਮਾਂ ਦਾ ਪੁੱਤ ਮਰਿਆ ਕਿਸੇ ਇਹਨਾਂ ਚੋਂ ਕਿਸੇ ਦਾ ਮਰੇ ਤੇ ਫਿਰ ਮੈਂ ਪੁੱਛਾਂ ਇਹਨਾਂ ਨੂੰ ਸਵਾਲ ਇਹ ਹੈ ਨਾ ਕਿ ਤੁਹਾਡਾ ਮਰਿਆ ਇਹਨਾਂ ਦਾ ਨੀ ਮਰਿਆ ਜਿੱਦਣ ਇਹਨਾਂ ਦਾ ਮਰੇਗਾ ਉਦਣ ਪੁੱਛਾਂਗੇ ਵੀ ਕਿ ਕੌਣ ਕੌਣ ਕੀ ਕਰਦਾ ਮਹਾਰਾਣੀ ਪਟਿਆਲਾ ਦੇ ਪੈਸੇ ਗਵਾਚੇ ਸੀ ਸਾਈਬਰ ਕ੍ਰਾਈਮ ਚ 5,00,000+ ਰੁਪਇਆ 24 ਘੰਟਿਆਂ ਚ ਪੁਲਿਸ ਪੰਜਾਬ ਦੀ ਬੰਦੇ ਲੱਭ ਕੇ ਲੈ ਆਈ ਸੀ ਜਿਮਤਾਰਾ ਤੋਂ ਇਹਦਾ ਮਤਲਬ ਇਹਨਾਂ ਕੋਲ ਰਿਸੋਰਸਿਸ ਹੈਗੇ ਨੇ ਪਰ ਇਨਸਾਫ ਬਾਏ ਚੋਇਸ ਹੈ ਉਹ ਮਹਾਰਾਣੀ ਪਟਿਆਲਾ ਸੀ ਇਸ ਕਰਕੇ ਉਹਦੇ ਪੈਸੇ ਮਿਲ ਗਏ ਉਹਦੇ ਬੰਦੇ ਫੜੇ ਗਏ ਸਭ ਕੁਛ ਹੋ ਗਿਆ ਸੁਨੀਲ ਮੱਲਣ ਦੇ ਅੱਜ ਤੱਕ ਨਹੀਂ ਮਿਲੇ ਰੰਧਾਵਾ ਸਾਹਿਬ ਦੇ ਅੱਜ ਤੱਕ ਨਹੀਂ ਮਿਲੇ ਲੱਖਾਂ ਕੇਸ ਪਏ ਨੇ ਬੈਂਕ ਫਰਾਡ ਦੇ ਅੱਜ ਤੱਕ ਨਹੀਂ ਮਿਲੇ ਕਿਉਂ ਕਿਉਂ ਬਾਇਫਰਕੇਸ਼ਨ ਕਿਉਂ ਡਿਫਰੈਂਸ਼ੀਏਸ਼ਨ ਵਿਤਕਰਾ ਕਿਉਂ ਸ਼ਾਇਦ ਇਸੇ ਕਾਰਨ ਸਿਸਟਮ ਹੈ ਜਿਹੜਾ ਉਹ ਗੰਧਲਾ ਹੋ ਗਿਆ ਤਾਂ ਹੀ ਦਿਖੇ ਤੱਕ ਨਹੀਂ 92 ਸੀਟਾਂ ਨਵੀਂ ਪਾਰਟੀ ਲੈ ਗਈ ਸ਼ਰਮ ਆਣੀ ਚਾਹੀਦੀ ਇਹਨਾਂ ਨੂੰ ਉਸ ਦੀ ਵੀ ਗੱਲ ਕਰਾਂਗੇ ਬੀਤੇ ਦਿਨ ਕਾਰਵਾਈ ਹੋਈ ਹੈ ਇੱਕ ਮਹਿਲਾ ਦੇ ਉੱਤੇ ਕਹਿੰਦੇ ਭ੍ਰਿਸ਼ਟ ਸੀਗੀ ਉਹ ਮਹਿਲਾ ਪੈਸੇ ਮੰਗੇ ਗਏ ਨੇ ਕਿਸੇ ਨੌਜਵਾਨ ਤੋਂ ਨੌਕਰੀ ਲਈ ਅਸੀਂ ਬਿਯੋਂਡ ਟੌਪਿਕ ਜਾ ਰਹੇ ਹਾਂ ਪਰ ਫਿਰ ਵੀ ਮੈਂ ਕਹਿੰਦੇ 4,80,000 ਰੁਪਏ ਦੀ ਫਿਰੌਤੀ ਮੰਗੀ ਸੀ ਫਿਰੌਤੀ ਵੀ ਨਹੀਂ ਮਾਫ਼ ਕਰਿਓ ਰਿਸ਼ਵਤ ਮੰਗੀ ਸੀ ਕਿ ਤੁਹਾਡੇ ਨੌਜਵਾਨ ਪੁੱਤ ਨੂੰ ਨੌਕਰੀ ਦਵਾਈ ਜਾਵੇਗੀ ਤਾਂ ਉਹ 4,80,000 ਦੇ ਚੱਕਰਾਂ ਚ ਫੜੀ ਗਈ ਵੀਡੀਓ ਬਣਾ ਕੇ ਪਾ ਦਿੱਤੀ ਹੈ ਨੰਬਰ ਦੇ ਉੱਤੇ ਜਿਹੜਾ 9501202 ਦੇ ਉੱਤੇ ਪਾਤੀ ਅਗਲਿਆਂ ਨੇ ਜੇ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਨੰਬਰ ਲਾਂਚ ਕੀਤਾ ਫੜੀ ਫੜ ਲਈ ਅਗਲਿਆਂ ਨੇ ਇਹੋ ਜਿਹੇ ਬੜੇ ਮੁੱਦੇ ਫੜੇ ਜਾਣਗੇ ਪਰ ਦੇਖੋ ਅੱਜ ਜਿਹੜੀ ਹੁਣ ਨਵੀਂ ਸਰਕਾਰ ਆਈ ਹੈ ਕਾਫੀ ਐਫਰਟਸ ਹੋ ਰਹੀਆਂ ਨੇ ਬਟ ਉਹਦੀ ਇਫੈਕਟਿਵਿਟੀ ਕਿੰਨੀ ਹੋ ਰਹੀ ਹੈ ਕਿਦੋਂ ਤੱਕ ਹੋਏਗੀ ਉਹਨੂੰ ਦੇਖਣਾ ਜ਼ਰੂਰੀ ਹੈ ਕਾਰਨ ਕੀ ਹੈ ਕਿ ਮੰਨ ਲਓ ਟੌਪ ਇਮਾਨਦਾਰ ਹੈ ਥੱਲੇ ਤੇ ਉਹੀ ਤਾਣਾ ਬਾਣਾ ਚੱਲਦਾ ਪਿਆ ਨਾ ਬਿਲਕੁਲ ਮੈਂ ਤੇ ਸਰਕਾਰ ਨੂੰ ਇਹ ਸਲਾਹ ਦਿੰਦਾ ਕਿ ਜਿਹੜੀਆਂ ਤੁਹਾਡੀਆਂ ਐਨਫੋਰਸਮੈਂਟ ਟੀਮਾਂ ਨੇ ਵਿਜੀਲੈਂਟ ਟੀਮਾਂ ਨੇ ਉਹ 'ਚ ਬੜੇ ਇਮਾਨਦਾਰ ਅਫਸਰ ਨੇ ਸਿਰਫ 100 ਇਮਾਨਦਾਰ ਅਫਸਰ ਚਾਹੀਦਾ ਤੁਹਾਨੂੰ ਸਿਰਫ 100 ਪੂਰੇ ਪੰਜਾਬ ਨੂੰ ਬਿਲਕੁਲ ਕ੍ਰਿਸਟਲ ਕਲੀਅਰ ਸਾਫ਼ ਕਰਨ ਲਈ ਅਤੇ ਇੱਕ ਮੁੱਦਾ ਫੜ ਕੇ ਉਹਦੇ 'ਤੇ ਕੰਮ ਕਰਨ ਲਈ ਔਰ ਜਦੋਂ ਤੁਸੀਂ ਉਹਨੂੰ ਪਬਲਿਕ 'ਚ ਕਰ ਦਿਓਗੇ ਜਿਹੜੇ 9,100 ਅੱਛਾ ਅਗਲੀ ਗੱਲ ਦੱਸ ਦੇਣਾ 100 ਜੋ ਖਰਾਬ ਵੀ 20 ਕਿ ਨੇ ਸਾਰੀ ਪੰਜਾਬ ਪੁਲਿਸ 72,000 ਇੰਪਲੋਈ ਹੈ ਅਤੇ 72,000 ਮਾੜਾ ਤਾਂ ਨਹੀਂ ਉਹ ਕੁਛ ਸਾਇਲੈਂਟ ਬੈਠਾ ਸੀ ਅਤੇ ਉਹਦੇ ਵਿੱਚੋਂ 10-20% ਹੀ ਕਰਪਟ ਹੋਣਾ ਤੇ ਉਹ 10-20% ਛੱਡਣੇ ਕਿੰਨੇ ਔਖੇ ਨੇ ਬਿਲਕੁਲ ਸਹੀ ਗੱਲ ਆ ਅੰਮ੍ਰਿਤਸਰ SHO ਰੰਧਾਵਾ ਸਿਵਲ ਲਾਈਨ 'ਚ ਰਿਹਾ ਪੈਟਰੋਲ ਪੰਪ ਉਹਦੇ ਆਪਣੇ ਹੋਟਲ ਉਹਦੇ ਆਪਣੇ ਟਾਈਲਾਂ ਦੀ ਫੈਕਟਰੀ ਉਹਦੀ ਆਪਣੀ ਤੇ ਮੈਂ ਉਹਦੀ ਪ੍ਰੋਪਰਟੀ ਗਿਣਾ ਦਿੰਦਾ ਮਤਲਬ ਸਭ
सवाल बड़े उठते हैं नाल पहला एक पहला दर्शकों नूं दस दवां एक नंबर फ्लैश हो रहा होना उन्हां दी स्क्रीन दे उत्ते नीचे लाइव कॉल कर सकते हो लाइव जुड़ सकते हो साडे नाल कोई समस्या होंदी है कोई दिक्कत परेशानी कानूनी दा पेचा नूं लैके सवाल मन दे विच उठते हैं मल्लन साहब जवाब देणगे उसका मल्लन साहब सवाल यह उठता है कि इन्नी इन्नी प्रॉपर्टी बन किस तरह जाती है देखो रिश्वत मानता मैं पर इन्नी वड्डी रिश्वत कि तुसीं इन्नी इन्नी प्रॉपर्टी बना लो हाँ जी ते निगाह दे विच नहीं आउंदी किसे दे पहला तो अखा बंद सी उन्हां नूं शेर पहुंचदे सी हुण शायद नवीं सरकार एक होर गल दसां तुहानूं लीगल जिहड़ा भी सरकारी इंपलॉई है कोई भी सरकारी इंपलॉई है सरकार भी मेरी जे गल सुनदी होवे ते प्लीज कृपा करके इहदे ते अमल करावे प्रॉपर्टी रिटर्न भरना सरकारी इंपलॉई नूं मस्ट है मस्ट है मैं तुहानूं मैं इधर गल दसा 2018 च मैं कंप्लेंट कीती मेरे को व्हाट्सएप ते हुणे आई हुई है कॉल मैं खोल के दिखा दिंदा 2018 च मैं कंप्लेंट कीती इक पटवारी दे खिलाफ लो आपां तुहानूं पटवारी दा मुद्दा ही दस दे की होया जी जी मेरी अपनी फर्द दी कापी लैनी सी जी पर फर्द दी कापी मैं हथ लिखत नहीं सी लैनी मैं फोटो कापी लैनी सी ठीक है जी फोटो कापी क्यों लैनी सी कि जेडे पटवारी ने 2004 च ओ फर्द बनाई सी मेनू ओ लिखाई नाल मतलब सी कोर्ट च मैं ओ लिखाई प्रूव करनी सी सो मैं पटवार सर्कल नंबर 107 अमृतसर बाग रामानंद दरबार साहब दा जेड़ा एरिया ओदे च उस पटवारी को गया बिट्टू पटवारी ओदा नाम है पक्का नाम दे पता नहीं मेनू बिट्टू पटवारी कहिंदे आ सो ओदे कोल मैं गया दूजा नाम ही मेनू याद आ जाएगा हुण ते उन्हों मैं कहा कि भाजी ये कापी दे दो मैनू इहदी एज पर मैनू आ कोर्ट च लाउणी है ते दे दी है उहदे बदले मैं 109 च वी गया ते उन्होंने देखो मैं इत्थे जनता नूं वी दस दिया जदों जिहड़ी साडी लैंड रेवन्यू मैनुअल है किताब है ग्रंथ है कानून है जमीनी कानून उहदे च जिहड़ा पटवारी दे रोल लिखे ने धारा 3 च ਉਹ ਇਹ ਕਹਿੰਦਾ ਹੈ ਕਿ ਪਟਵਾਰੀ ਵਿਲ ਇਸ਼ੂ ਏ ਕਾਪੀ ਸ਼ਬਦ ਕਾਪੀ ਹੈ ਹੁਣ ਪੁਰਾਣੇ ਜ਼ਮਾਨੇ ਆ ਜੇ ਫੋਟੋਸਟੈਟ ਮਸ਼ੀਨਾਂ ਨਹੀਂ ਸੀ ਹੁੰਦੀਆਂ ਤੇ ਉਹ ਕੀ ਕਰਦੇ ਸੀ ਪਟਵਾਰੀ ਹੱਥ ਨਾਲ ਲਾਉਂਦੇ ਸੀ ਹੱਥ ਨਾਲ ਲਾ ਕੇ ਦਿੰਦੇ ਸੀ ਅੱਜ ਫੋਟੋਸਟੈਟ ਮਸ਼ੀਨਾਂ ਅਵੇਲੇਬਲ ਹੈ ਤੇ ਕਿਉਂ ਨਹੀਂ ਉਸੇ ਫਰਦ ਦੀ ਕਾਪੀ ਹੋ ਕੇ ਮਿਲਦੀ ਉਸ ਪਰਤ ਦੀ ਫੋਟੋ ਕਾਪੀ ਮਿਲੇ ਕਿਉਂਕਿ ਉਹ ਕਾਪੀ ਦੇ ਵਿੱਚ 12 ਨੰਬਰ ਖਾਨੇ ਚ ਕੀ ਲਿਖਿਆ 13 ਨੰਬਰ ਚ ਕੀ ਲਿਖਿਆ 2 ਨੰਬਰ ਚ ਕੀ ਲਿਖਿਆ 5 ਨੰਬਰ ਚ ਕੀ ਲਿਖਿਆ ਉਹ ਸਾਰੀਆਂ ਕਾਪੀਆਂ ਉੱਥੋਂ ਪਤਾ ਲੱਗਣੀਆਂ ਚਾਹੀਦੀਆਂ ਸੋ ਉਹਨੇ ਮੈਨੂੰ ਕਾਪੀ ਦੇਣ ਤੋਂ ਇਨਕਾਰ ਕੀਤਾ ਉੱਤੋਂ ਉਹਨੇ ਮੇਰੇ ਨਾਲ ਗੱਲਬੰਦਾ ਕੀਤਾ ਫਿਰ ਤੁਹਾਨੂੰ ਪਤਾ ਹੈ ਕਿ ਸਾਰੇ ਪਟਵਾਰੀਆਂ ਨੇ ਪ੍ਰਾਈਵੇਟ ਮੁਨਸ਼ੀ ਰੱਖੇ ਨੇ ਮਤਲਬ ਡੀਸੀ ਤੋਂ ਵੀ ਵੱਡੇ ਹੋ ਗਏ ਜਿਨ੍ਹਾਂ ਨੇ ਪ੍ਰਾਈਵੇਟ ਮੁਨਸ਼ੀ ਰੱਖੇ ਨੇ ਉਹ ਜਾਂਦੇ ਟੁੱਟ ਟੁੱਟ ਪੈਂਦੇ ਆ 3-3 ਹਜ਼ਾਰ 5-5 ਹਜ਼ਾਰ ਰੁਪਈਆ ਫਰਦ ਦੇਣ ਦਾ ਮੰਗਦੇ ਸੀ ਚਲੋ ਹੁਣ ਤੇ ਕੰਪਿਊਟਰਾਈਜ਼ ਹੋਣਾ ਸ਼ੁਰੂ ਹੋ ਗਿਆ ਕਾਫੀ ਹੱਦ ਤੱਕ ਬਦਲਾਅ ਹੋ ਜਾਏਗਾ ਬਾਕੀ ਕੁਛ ਪ੍ਰਾਪਰਟੀ ਡੀਲਰਾਂ ਨੇ ਉਹਨਾਂ ਦਾ ਕੰਮ ਖਰਾਬ ਕੀਤਾ ਸੀ ਵੀ ਜਲਦੀ ਕਰ ਦੇ ਤੇ ਇਹ ਕੰਮ ਹੋ ਜਾਏਗਾ ਚਲੋ ਮੈਂ ਉਹਨੂੰ ਬੜੇ ਪਿਆਰ ਨਾਲ ਕਿਹਾ ਮੈਂ ਕਿਹਾ ਭਾਜੀ ਦੇਖੋ ਮੈਂ ਪਰੇਸ਼ਾਨ ਆ ਮੈਂ ਅੱਗੇ ਮੇਰਾ ਘਰ ਬਾਰ ਲੁੱਟਿਆ ਗਿਆ ਮੈਨੂੰ ਇਹਦੀ ਲੋੜ ਹੈ ਮੈਂ ਇਹਨੂੰ ਬਤੌਰ ਐਵੀਡੈਂਸ ਕਰਨਾ ਹੈ ਮੈਂ ਨਹੀਂ ਦਿੰਦਾ ਤੇ ਮੈਂ ਕਿਹਾ ਤੂੰ ਡੀਸੀ ਲੱਗਾ ਤੂੰ ਇੱਕ ਰੈਵਨਿਊ ਕਲਰਕ ਹੈ ਤੇਰੀ ਔਕਾਤ ਇੰਨੀ ਹੈ ਤੂੰ ਹੁਣ ਤੇਰੇ ਬਜ਼ੁਰਗ ਵੀ ਦੇਣਗੇ ਸੋ ਮੈਂ ਕੀ ਕੀਤਾ ਇੱਕ ਐਪਲੀਕੇਸ਼ਨ ਮੂਵ ਕੀਤੀ ਐਪਲੀਕੇਸ਼ਨ ਚ ਲਿਖਿਆ ਕਿ ਮੈਂ ਜਦੋਂ ਪਟਵਾਰਖਾਨੇ ਗਿਆ ਇਹ ਬਿੱਟੂ ਪਟਵਾਰੀ ਸੀਟ ਤੇ ਮੌਜੂਦ ਨਹੀਂ ਸੀ ਤੇ ਸਰਕਾਰੀ ਪਰਤ ਪਟਵਾਰ ਚ ਇੱਕ ਪ੍ਰਾਈਵੇਟ ਬੰਦਾ ਹੱਥ ਲਿਖਤ ਕਰ ਰਿਹਾ ਸੀ ਜਿਹਦਾ ਨਾਮ ਮਲਕੀਤ ਸਿੰਘ ਹੈ ਕਿਉਂਕਿ ਸਰਕਾਰੀ ਰਜਿਸਟਰ ਤੇ ਪਟਵਾਰੀ ਦੀ ਲਿਖਾਈ ਨਾ ਹੈ ਇਸ ਕਰਕੇ ਪਟਵਾਰੀ ਨੇ ਪ੍ਰਾਈਵੇਟ ਬੰਦੇ ਨੂੰ ਉਹਦੇ ਤੇ ਲਿਖਣ ਦੀ ਇਜਾਜ਼ਤ ਵੀ ਦਿੱਤੀ ਹੋਈ ਹੈ ਤੇ ਦੋਨਾਂ ਤੇ ਪਰਚਾ ਕਰਨਾ ਬਣਦਾ ਹੈ ਕਾਂਗਰਸ ਸਰਕਾਰ ਨੇ ਉਸ ਪਟਵਾਰੀ ਨੂੰ ਕਿਉਂਕਿ ਕਿਸੇ ਐਮਐਲਏ ਦੀ ਸਿਫਾਰਿਸ਼ ਨਾਲ ਲੱਗਾ ਸੀ ਅੰਮ੍ਰਿਤਸਰ ਦੇ ਇੱਕ ਕੌਂਸਲਰ ਦਾ ਉਹ ਭਰਾ ਸੀ ਇਸ ਕਰਕੇ ਉਹਦੀ ਤਰੱਕੀ ਕਰਕੇ ਉਹਨੂੰ ਕਾਨੂੰਗ ਬਣਾਤਾ ਅੱਛਾ ਮੇਰੀ ਕੰਪਲੇਂਟ ਉੱਥੇ ਹੀ ਰੁਲਦੀ ਰਹੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਮੈਨੂੰ ਚਿੱਠੀਆਂ ਆਉਂਦੀਆਂ ਹੁਣ ਕਿ ਕਿਰਪਾ ਕਰਕੇ ਸਾਨੂੰ ਦੱਸੋ ਕੀ ਹੋਇਆ ਸੀ ਮੈਂ ਕਿਹਾ ਮੇਰੀ ਚਿੱਠੀ ਪੜ੍ਹ ਲਓ ਉੱਤੇ ਬੜਾ ਕਲੀਅਰ ਲਿਖਿਆ ਕਿ ਹੈਂਡ ਰਾਈਟਿੰਗ ਪਰਤ ਪਟਵਾਰ ਤੇ ਉਹਦੀ ਹੈ ਨਹੀਂ ਵੈਰੀਫਾਈ ਕਰਾਓ ਤੇ ਪਰਚਾ ਕਰੋ ਇਹ ਕਦ ਦੀ ਗੱਲ ਕਰਦੀ ਇਹ
2018 ਚ ਮੈਂ ਕੰਪਲੀਟ ਕੀਤੀ ਸੀ, ਕੱਲ ਦੀ ਗੱਲ ਹੈ। ਮੈਂ ਕਹੋ ਤੇ ਵਟਸਐਪ ਖੋਲ ਕੇ ਹੁਣੇ ਵਿਖਾ ਦਿੰਦਾ। ਅੱਛਾ, ਮਤਲਬ ਵਟਸਐਪ ਤੇ ਮੈਨੂੰ ਚਿੱਠੀਆਂ ਆ ਰਹੀਆਂ ਤਹਿਸੀਲਦਾਰ ਦੀਆਂ। ਮਤਲਬ ਕੰਮ ਕਰਨ ਲੱਗ ਗਈ ਹੈ ਸਰਕਾਰ, ਹਨਾ, ਦਰਸ਼ਕਾਂ ਨੂੰ ਦੱਸਦੀ ਹੈ ਫਿਰ ਦਰਸ਼ਕਾਂ ਨੂੰ। ਕਈ ਝੂਠੇ ਆਣੇ ਸ਼ੁਰੂ ਹੋ ਗਏ ਨੇ, ਕਈ ਵਾਰ ਲੱਗਦਾ ਕਿ ਗੱਲਾਂ ਹੋ ਰਹੀਆਂ ਨੇ ਸਿਰਫ ਸਰਕਾਰ ਦੇ ਵਿੱਚ, ਕਿ ਵਾਅਦੇ ਕਰਦੇ ਨੇ, ਐਲਾਨ ਕਰਦੇ ਨੇ, ਪਰ ਸੱਚਮੁੱਚ ਜਿਹੜੇ ਸੂਬੇ ਦੇ ਵਿੱਚ ਕੰਮ ਹੋਣੇ ਸ਼ੁਰੂ ਹੋਏ ਨੇ। ਕੁਛ ਕੁਛ ਮੈਂ ਕਿਹਾ ਹਿਲਜੁਲ ਸ਼ੁਰੂ ਹੋ ਗਈ ਹੈ। ਮੈਂ ਤੁਹਾਨੂੰ ਹੁਣੇ ਜੇ ਦਰਸ਼ਕ ਮੈਨੂੰ ਲੱਭ ਗਈ ਤੇ ਮੈਂ ਦਰਸ਼ਕਾਂ ਨੂੰ ਦਿਖਾ ਵੀ ਦੇਣੀ ਹੈ ਕਿ ਆਲੋ ਜੀ ਚਿੱਠੀ ਆਈ ਜੀ ਮੇਰੇ ਕੋਲ, ਤਾਂ ਚਿੱਠੀ ਆਈ ਹੈ ਚਿੱਠੀ ਆਈ ਹੈ ਬੜੇ ਦਿਨੋਂ ਕੇ ਬਾਅਦ। ਚਲੋ ਜੀ, ਆ ਮਾਹੌਲ ਵੀ ਅੱਜ ਤੁਸੀਂ ਗੀਤ ਸੁਣਾ ਦਿੱਤਾ, ਖੁਸ਼ਨੁਮਾ ਕਰ ਦਿੱਤਾ ਮਾਹੌਲ। ਚਲੋ, ਚਿੱਠੀ ਲੱਭ ਰਹੇ ਹੋ ਤੁਸੀਂ, ਨਾਲ ਇੱਕ ਸਵਾਲ ਹੋਰ ਅਸੀਂ ਕਰ ਲੈਂਦੇ ਹਾਂ, ਅਸਲੇ ਦੀ ਗੱਲ ਕਰ ਲੈਂਦੇ ਹਾਂ ਹੁਣ ਅਸੀਂ। ਕਰ ਲਈ ਅਸਲੇ ਦੀ ਗੱਲ, ਹੈ ਮਨ ਗੱਲ ਕਰਨ ਦਾ? ਜਿਹੜੀ ਉਹ ਗੋਲੀ ਵੱਜਦੀ ਹੈ ਨਾ, ਜਦੋਂ ਜਿਸ ਬੰਦੇ ਨੂੰ ਜਾ ਕੇ ਵੱਜਦੀ ਹੈ, ਉਹ ਨੁੱਕਰਾਂ ਚ ਵੜਦਾ ਫਿਰਦਾ, ਬਾਹ ਫੜਦਾ ਫਿਰਦਾ, ਸਿਰ ਫੜਦਾ ਫਿਰਦਾ, ਉਹ ਮੈਨੂੰ ਬਚਾ ਲਈ, ਉਹ ਮੈਂ ਕੋਰਟ ਚੱਲੇ। ਤੁਹਾਡੀ ਗੋਲੀ ਦੀ ਮਿਸਾਈਲ ਹੈ ਫਿਰ, ਛੋਟੀ ਮਿਸਾਈਲ, ਬੜੀ ਖਤਰਨਾਕ ਮਿਸਾਈਲ ਹੈ ਸਾਡੀ, ਔਰ ਜਦੋਂ ਜਾਂਦੀ ਹੈ ਔਰ ਜਾ ਕੇ ਅਸਰ ਜ਼ਰੂਰ ਕਰਦੀ ਹੈ। 2018 ਚ ਛੱਡੀ ਸੀ ਗੋਲੀ, 2018 ਚ ਛੱਡੀ ਸੀ ਗੋਲੀ, ਅੱਜ 22 ਆ ਗਿਆ ਮਾਰਚ, ਅਸਰ ਕਰਦੀ ਹੈ। ਕਾਰਨ ਕੀ ਹੈ ਕਿ ਅਸੀਂ ਹੋਰ ਕੰਮਾਂ 'ਚ ਇੰਨੇ ਬਿਜ਼ੀ ਹੋ ਜਾਂਦੇ ਹਾਂ ਕਿ ਭੁੱਲ ਜਾਂਦੇ ਹਾਂ, ਨਹੀਂ ਤਾਂ ਇਹੋ ਜਿਹੀ ਗੱਲ ਪਿੱਛੇ ਜਾਂ ਮੈਂ ਕੋਰਟ 'ਚ ਆ ਕੇ ਰਸ਼ ਪਾਵਾਂ। ਹੁਣ ਟੈਕਨੀਕਲੀ ਸੋਚੋ, ਉਸੇ ਗੱਲ ਨੂੰ ਜੇ ਮੈਂ ਕੋਰਟ 'ਚ ਐਪਲੀਕੇਸ਼ਨ ਲੈ ਜਾਂ, ਇਹਨਾਂ ਨੇ ਉਹ ਪਰਤ ਪਟਵਾਰ ਹੀ ਨਹੀਂ ਆਉਣ ਦੇਣੀ ਉੱਥੇ, ਜੇ ਉੱਥੇ ਨਹੀਂ ਆਉਣੀ ਮੈਂ ਪ੍ਰੂਫ ਕੀ ਕਰੂੰਗਾ। ਇਹ ਤੇ DRO ਦਾ ਕੰਮ ਸੀ, ਉਹ ਪਟਵਾਰੀ ਇੰਨਾ ਗੁਸਤਾਖ ਸੀ। ਹੁਣ ਮੈਂ ਤੁਹਾਨੂੰ ਪੂਰੀ ਗੱਲ ਸੁਣਾਉਣਾ, ਪਹਿਲਾਂ ਉਹਨੇ ਆਪਣੇ ਨਾਲ ਦੇ ਪਟਵਾਰੀ ਨੂੰ ਮਨਾ ਕੀਤਾ, ਮੈਂ ਨਹੀਂ ਦਿੰਦਾ। ਫਿਰ ਉਹਨੇ ਆਪਣੇ ਕਾਨੂੰਗੋ ਨੂੰ ਮਨਾ ਕੀਤਾ, ਮੈਂ ਨਹੀਂ ਦੇਣੀ। ਫਿਰ ਉਹਨੇ ਆਪਣੇ DRO ਨੂੰ ਮਨਾ ਕੀਤਾ, ਤਹਿਸੀਲਦਾਰ ਨੂੰ ਮਨਾ ਕੀਤਾ, DRO ਨੂੰ ਮਨਾ ਕੀਤਾ, SDM ਨੂੰ ਮਨਾ ਕੀਤਾ, DC ਸਾਹਿਬ ਨੇ ਕਿਹਾ ਕਹਿੰਦਾ ਮੈਂ ਨਹੀਂ ਦਿੰਦਾ। ਇੰਨੀ ਕਿਹੜੀ ਪਾਵਰ ਲੁਕੀ ਹੋਈ ਸੀ ਪਿੱਛੇ? ਅੰਮ੍ਰਿਤਸਰ ਦੇ MLA ਨੂੰ ਮੈਂ ਫੋਨ ਕਰਿਆ, ਜਿਹੜੇ ਸਾਡੇ ਵੀ ਖਾਸ ਸੀ, ਉਹਨਾਂ ਨੂੰ ਵੀ ਨਾ ਕਰ ਗਿਆ। ਤੇ ਫਿਰ ਮੈਂ ਮੀਡੀਆ ਦੀ ਤਾਕਤ ਵਰਤੀ, ਕੈਮਰਾ ਆਨ, ਮੈਂ ਕਿਹਾ ਵੀ ਵਾਇਰਲ ਕਰਨ ਲੱਗਾ ਮੈਂ ਤੈਨੂੰ। ਕਿਤਾਬ 'ਚ ਲਿਖਿਆ ਜਾਂ ਤਾਂ ਦਏਗਾ ਤੇ ਜਾਂ ਮਰੇਗਾ, ਇੱਦਾਂ ਦੇ ਇੱਦਾਂ ਹੀ ਸੀ। ਫਿਰ ਅਲਟੀਮੇਟਲੀ ਉੱਥੇ ਪ੍ਰੈਸ਼ਰ ਬਿਲਡ ਹੋਇਆ, ਤੇ ਫਿਰ ਵੀ ਉਹਨੂੰ MLA ਸਰ ਨੇ ਦੁਬਾਰਾ ਫੋਨ ਕੀਤਾ ਵੀ ਸੋਚ ਲੈ ਤੂੰ, ਤੈਨੂੰ ਨੀਵੇਂ ਬਚਾਉਂਦਾ, ਜਿਹੜੀ ਚੀਜ਼ ਬਣਦੀ ਦੇਣ 'ਚ ਤੈਨੂੰ ਕੀ ਇਤਰਾਜ਼ ਹੈ। ਸੋ ਉਹਨੂੰ ਦੇਣੀ ਪਈ ਸੂਚਨਾ, ਉਹ ਵਰਕੇ ਮੈਨੂੰ ਦੇਣੇ ਪਏ ਅਟੈਸਟ ਕਰਕੇ। ਸੋ ਕਹਿਣ ਦਾ ਭਾਵ ਹੈ, ਪਰ ਵੇਖੋ ਨਾ, ਮੈਂ ਖੁਦ ਵਕੀਲ, ਮੈਨੂੰ ਕਿੰਨੇ ਧੱਕੇ ਖਾਣੇ ਪਏ, ਆਮ ਬੰਦੇ ਦਾ ਕੀ ਹਾਲ ਹੁੰਦਾ? ਆਮ ਬੰਦੇ ਦਾ ਕੀ ਹਾਲ? ਮੇਰੇ ਕੋਲ ਤੇ ਰਿਸੋਰਸਿਸ ਸੀ, ਮੇਰੀ ਬਾਰ ਮੇਰੇ ਨਾਲ ਇਕੱਠੀ ਹੋ ਗਈ, ਮੈਂ ਤੇ ਪ੍ਰਧਾਨ ਸਾਰੇ ਇਕੱਠੇ ਕਰ ਲਏ ਵੀ ਸੋਚ ਲਓ ਸਾਹਿਬ ਕੀ ਕਰਨਾ ਆਪਾਂ, ਤੇ ਇਹ ਜਵਾਬ ਉਹਨਾਂ ਨੂੰ ਦੇਣਾ ਪੈ ਗਿਆ। ਇਹੋ ਜਿਹੀ ਕੋਈ ਹੋਰ ਚੀਜ਼ ਹੁੰਦੀ ਤੇ ਕਦੀ ਵੀ ਨਾ ਦੇਣਾ, ਕਦੀ ਵੀ ਨਾ ਦਿੰਦੇ ਹੋ। ਉਹੀ ਗੱਲ ਹੈ ਜੀ ਕਿ ਆਮ ਇਨਸਾਨ ਕਿੰਨੇ ਧੱਕੇ ਖਾਂਦਾ, ਕਿੰਨਾ ਕਾਨੂੰਨ ਦਾ ਪੇਚ ਦੇ ਨਹੀਂ ਜਾਣਦਾ, ਜਿਹੜਾ ਆਮ ਇਨਸਾਨ ਉਹ ਕਿਸ ਤਰ੍ਹਾਂ, ਮਤਲਬ ਹਰਾਸ ਕਿਸ ਤਰ੍ਹਾਂ ਜਾਣਦਾ ਵੀ ਹੋਵੇ ਤੇ ਜਿਗਰਾ ਨਹੀਂ ਪੈਂਦਾ। ਹਾਂਜੀ, ਆਮ ਬੰਦਾ ਡਰ ਜਾਂਦਾ ਹੈ ਕਿ ਮੈਂ ਉਹਨੂੰ ਕਹੂੰਗਾ ਤੇ ਮੇਰਾ ਕੀ ਬਣੂਗਾ। ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਇਹ ਲੋਕ ਜਿਹੜੇ ਉਹਦਾ ਫਾਇਦਾ ਚੁੱਕ ਲੈਂਦੇ। ਬਿਲਕੁਲ ਜੀ, ਜਦੋਂ ਸਾਡੇ ਵਰਗੇ ਦੇ ਫਿਰ ਕਾਬੂ ਹੁੰਦੇ ਨੇ ਤੇ ਫਿਰ ਅਸੀਂ ਘੁੰਮ ਕੇ ਵਿਖਾਉਂਦੇ ਇਹਨਾਂ ਨੂੰ ਵੀ ਦੁਨੀਆ ਚੱਲਦੀ ਕਿਵੇਂ ਹੈ। ਸੋ ਉਹੀ ਗੱਲ ਹੈ ਕਿ ਸਮਝ ਹੋਣੀ ਚਾਹੀਦੀ ਹੈ, ਕੰਮ ਕਰਨ ਦੀ ਸਮਝ ਹੋਣੀ ਚਾਹੀਦੀ ਹੈ, ਦੂਸਰਾ ਤੁਹਾਡਾ ਕੌਨਫੀਡੈਂਸ ਕਿੰਨਾ ਹੈ, ਤੇ ਦੁਨੀਆ ਝੁਕਦੀ ਹੈ ਕਿਉਂ ਨਹੀਂ ਝੁਕਦੀ ਹੈ। ਮੱਲਣ ਸਾਹਿਬ ਝੁਕਾਉਂਦੇ ਨੇ ਦੁਨੀਆ ਨੂੰ, ਤੇ ਦੁਨੀਆ ਜਿਹੜੀ ਝੁਕਦੀ ਹੈ ਉਹ ਵੀ ਕਾਨੂੰਨੀ ਦਾਅ ਪੇਚਾਂ ਦੇ ਨਾਲ ਹੀ ਝੁਕਦੀ ਹੈ। ਤੁਹਾਨੂੰ ਸਮਝ ਹੋਣੀ ਚਾਹੀਦੀ ਹੈ ਕਿ ਮਸਲਾ ਕਿੱਥੇ ਅੜਿਆ ਹੋਇਆ ਤੇ ਕਿਹੜੀ ਚੀਜ਼ ਦੀ ਘਾਟ ਹੈ। ਸੋ ਘਾਟ ਪੂਰੀ ਕਰਨ ਲਈ ਵੇਅਰ ਟੂ ਹਿੱਟ, ਕਿੱਥੇ ਮਾਰਨਾ ਕਿੱਥੇ, ਉਹੀ ਜਿਹੜਾ ਭੀਸ਼ਣ ਨੇ ਦੱਸਿਆ ਸੀ ਕਿ ਰਾਵਣ ਦੀ ਮੌਤ ਕਿਸ ਤਰ੍ਹਾਂ ਹੋਈ। ਹਾਂ, ਉਹਨੇ ਸੋਰੀ ਕੀ ਨਾਮ ਸੀ ਉਹਦਾ, ਭੀਸ਼ਣ ਨੇ, ਭੀਸ਼ਣ ਨਹੀਂ ਸੀ ਸਰ, ਨਹੀਂ ਨਹੀਂ ਉਸਦਾ ਭਰਾ ਦੀ ਗੱਲ ਕਰ ਰਿਹਾ। ਆਹੋ, ਕੁਝ ਹੋਰ ਨਾਮ ਸੀ ਉਹਦਾ, ਚਲੋ ਭੁੱਲ ਗਿਆ ਨਾਮ। ਚਲੋ, ਰਮਾਇਣ ਪੜ੍ਹਿਆ ਨੂੰ ਕਾਫੀ ਚੇਤ ਅਰਸਾ ਹੋ ਗਿਆ,
फिर भी कई बार स्किप कर जाते हैं चीज़ा, पर नंबर लगातार फ्लैश हो रहे हैं तुहाडे टीवी स्क्रीन के उत्ते, तुसीं कॉल कर सकते हो। लगता साडी टैक्नीकल टीम ने अज फिर नहीं इहनूं आईपीटीवी ते चलाया। भाई टैक्नीकल टीम नूं रिक्वेस्ट करदा कि बंदे नूं सुते नूं जगा लो एक वारी ते चला देन जी। चलो हुण असीं मुद्दा जिहड़ा ना थोड़ा गंभीर छेड़न वाले आ मल्लन साहब। दसो सर असले की गल करदे आ। कर लो सर असला, पहली गल असला रख कौन सकदा है? पहला सवाल तो आही है कि केड़ी प्रोफाइल दा बंदा असला रख सकदा है ते केड़ी प्रोफाइल दा बंदा असला नहीं रख सकदा, क्योंकि कईयां दे ज़हन दे विच सवाल उठदा है, कईयां नूं शौक हुंदा शौकिया तौर दे उत्ते असला रखना चाहुंदे ने, जां फिर कई काम इह जिहा करदे ने, जां फिर गनमैन दी गल कर लई असीं, सिक्योरिटी दे विच हुंदे ने, उहनां नूं लाज़मी हुंदा रखणा, तो प्रोफाइल केड़ी केड़ी जिहड़ी रख सकदी असला? देखो प्रोफाइल कोई ऐसी नहीं है, जिस बंदे नूं वी थ्रेट परसेप्शन है, जिन्हों डर है खतरा है कि मेरे ते अटैक हो सकता है, सो उहदे लई वैपन अलाउड है, और वैपन च भी कैटागरीज ने, प्रोहिबिटेड बोर नॉन प्रोहिबिटेड बोर। सो जिहड़े प्रोहिबिटेड बोर ने ओह सिर्फ फोर्सिज नूं ही मिलदे ने, ते नॉन प्रोहिबिटेड जिहड़े आ साडे वर्गियां नूं मिलदे ने, और उहदे लई इक प्रोसीजर है, एक सिस्टम है, और जो तुसी उहदे विच एक स्टैंडर्ड फॉर्मेट नाल अप्लाई करदे हो, अजकल ते फीसां ही बहुत वध गईआं, एवरेज एक सरकारी फीस जिहड़ी मैं तुहानूं दस दिंदा, आल इंडिया करान तक बंदे दा 20-22,000 रुपया लग जांदा। ठीक है जी, इह सरकारी फीसां ने। डिफरेंट डिफरेंट लैवल ते गन इंस्पैक्शन दी फीस वक्री है, फिर प्रोसीजर वास्ते जिवें पहला फॉर्म तैयार होने ने उहदे नाल फीसां लगनी है, फिर वेरीफिकेशन होनी है, फिर डोप टेस्ट होना है, फिर तुहाडी गन दी ट्रेनिंग होनी है भी गन नूं रखना किवें है, क्योंकि खिडौना नहीं है, एक इंच दा घोड़ा नप्पन नाल, ओह कहिंदे पुराणे जट्टां कोल बैठी है ना खराट जट्टां कोल, ਉਹ ਕਹਿੰਦੇ ਵੀ ਅਸਲਾ ਰੱਖਣਾ ਬੜਾ ਸੌਖਾ ਹੈ, ਅੱਗੇ ਨੂੰ ਕਿੱਲਾ ਜਾਂਦਾ ਤੇ ਪਿੱਛੇ ਨੂੰ 10 ਕਿੱਲੇ ਜਾਂਦਾ ਹੈ। ਕਹਿਣ ਦਾ ਭਾਵ ਹੈ ਕਿ ਜੇ ਚੱਲ ਜਾਂਦਾ ਨਾ ਤੇ 10 ਕਿੱਲੇ ਵਖਵਾ ਦਿੰਦਾ ਬੰਦੇ ਤੇ। ਸੋ ਇਹ ਵੈਪਨ ਬੜਾ ਡੈਡਲੀ ਹੈ, ਲਿਹਾਜ਼ ਨਹੀਂ ਇੰਨੇ ਕਰਨਾ, ਚੱਲ ਗਿਆ ਤੇ ਮਾਰ ਕੇ ਹੀ ਬੰਦਾ ਸਾਹ ਲੈਣਾ, ਡਿਪੈਂਡ ਕਰਦਾ ਕੀ ਹੈ। ਸੋ ਉਹਦੇ ਅਕੋਰਡਿੰਗਲੀ, ਉਹਦੇ ਅਕੋਰਡਿੰਗਲੀ ਜਿਹੜਾ ਅਸਲਾ ਹੈ ਉਹ ਪਹਿਲੀ ਗੱਲ ਤੇ ਪ੍ਰੋਫਾਈਲਡ ਬੰਦੇ ਨੂੰ ਮਿਲਦਾ, ਜਿਹਨੂੰ ਕੋਈ ਖਤਰਾ ਹੈ, ਜਿਹਨੂੰ ਕੋਈ ਪ੍ਰੋਬਲਮ ਹੈ। ਫੋਰ ਐਗਜ਼ਾਮਪਲ ਤੁਹਾਡਾ ਹੈਵੀ ਕੈਸ਼ ਦਾ ਕੰਮ ਹੈ ਜੋ ਕਿ ਅੱਜ ਕੱਲ੍ਹ ਘੱਟ ਗਿਆ, ਇੰਨਾ ਕੈਸ਼ ਅਲਾਊਡ ਹੀ ਨਹੀਂ ਹੈ, ਪਰ ਫਿਰ ਵੀ ਬਿਲਡਰਸ ਨੇ ਉਹਨਾਂ ਨੂੰ ਕੈਸ਼ ਲੈ ਕੇ ਕੈਰੀ ਕਰਕੇ ਇੱਧਰ ਉੱਧਰ ਜਾਣਾ ਪੈਂਦਾ। ਸੋ ਉਹੋ ਜਿਹੀਆਂ ਚੀਜ਼ਾਂ ਵੇਲੇ ਸਭ ਤੋਂ ਪਹਿਲਾਂ ਤੁਹਾਡਾ ਪ੍ਰੋਫਾਈਲ, ਤੁਹਾਡੀਆਂ 3 ਸਾਲ ਦੀਆਂ ਇਨਕਮ ਟੈਕਸ ਦੀਆਂ ਰਿਟਰਨਾਂ, ਤੁਹਾਡਾ ਆਧਾਰ ਕਾਰਡ, ਪੈਨ ਕਾਰਡ, ਤੁਹਾਡਾ ਕਿੱਤਾ, ਤੁਸੀਂ ਕੰਮ ਕੀ ਕਰਦੇ ਹੋ, ਇਹ 4 ਚੀਜ਼ਾਂ ਮਿਨੀਮਮ ਲੱਗ ਕੇ ਐਪਲੀਕੇਸ਼ਨ ਫਾਈਲ ਹੁੰਦੀ ਹੈ। ਤੁਸੀਂ ਜਾਂਦੇ ਹੋ ਡੀਸੀ ਸਾਹਿਬ ਕੋ, ਜਿੱਥੇ ਡੀਸੀ ਹੈ, ਜਿੱਥੇ ਕਮਿਸ਼ਨਰੇਟ ਸਿਸਟਮ ਹੈ ਉੱਥੇ ਤੁਸੀਂ ਡੀਸੀਪੀ ਸਰ ਕੋ ਜਾਂਦੇ ਹੋ, ਡੀਸੀਪੀ ਸਰ ਉਹਨੂੰ ਅਪਰੂਵ ਕਰਦੇ ਕਿ ਇਹਨੂੰ ਫਾਈਲ ਦਿੱਤੀ ਜਾਣੀ ਬਣਦੀ ਹੈ, 3,3200 ਰੁਪਏ ਜੋ ਫਾਈਲ ਮਿਲਦੀ ਹੈ, ਫਾਈਲ ਫਿਰ ਤੁਸੀਂ ਭਰ ਕੇ ਵਾਪਸ ਉੱਥੇ ਜਮ੍ਹਾਂ ਕਰਾਉਂਦੇ ਹੋ। ਉੱਥੇ ਜਮ੍ਹਾਂ ਕਰਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਤਾਂ ਸਕਰੂਟਨੀ ਹੁੰਦੀ ਹੈ, ਸਕਰੂਟਨੀ ਹੋ ਗਈ ਫਿਰ ਉਹ ਸਟੈਪ ਬਾਏ ਸਟੈਪ ਡੀਸੀਪੀ ਸਾਹਿਬ ਤੋਂ ਥੱਲੜੇ ਲੈਵਲ 'ਤੇ, ਉਸ ਤੋਂ ਥੱਲੜੇ ਲੈਵਲ 'ਤੇ ਲੈਵਲ 'ਤੇ ਥਾਣੇ ਜਾਂਦੀ ਇਨਕੁਆਇਰੀ, ਥਾਣੇ 'ਚੋਂ ਤੁਹਾਡੇ ਘਰੇ ਆਉਂਦੀ ਇਨਕੁਆਇਰੀ, ਇਨਕੁਆਇਰੀ ਕਰਕੇ ਅਤੇ ਤੁਹਾਨੂੰ ਮੁੜ ਕੇ ਫਿਰ ਵਾਪਸ ਉਸੇ ਤਰ੍ਹਾਂ ਹੀ ਚੈਨਲਾਂ 'ਚੋਂ ਵਾਪਸ ਆਉਂਦੀ ਹੈ। ਇਨ ਬਿਟਵੀਨ ਤੁਸੀਂ ਡੋਪ ਟੈਸਟ ਕਰਨਾ, ਫਲੋਰ ਜਾ ਕੇ ਜਾਂ ਕਿਸੇ ਵੀ ਆਥੋਰਾਈਜ਼ ਗਨ ਵਾਲੇ ਕੋਲ ਜਾ ਕੇ ਟ੍ਰੇਨਿੰਗ ਸਰਟੀਫਿਕੇਟ ਲੈਣਾ, ਅਤੇ ਤੁਹਾਡਾ ਜਿਹੜਾ ਮੈਂਟਲ ਟੈਸਟ ਵੀ ਕਰਦੇ ਨੇ ਕਿ ਬੰਦਾ ਮੈਂਟਲੀ ਫਿਜ਼ੀਕਲੀ ਫਿੱਟ ਹੈ, ਇਹਨੂੰ ਵੈਪਨ ਨੂੰ ਸਮਝਦਾ ਅਤੇ ਰੱਖ ਸਕਦਾ। ਸੋ ਫਿਰ ਤੁਹਾਨੂੰ ਉਹ ਵੈਪਨ ਐਂਟਰੀ ਮਿਲਦੀ ਹੈ ਫੋਰ ਓਨਲੀ ਸਟੇਟ, ਇੱਕ ਸਟੇਟ ਲਈ, ਪੰਜਾਬ ਲਈ। ਸੋ ਪੰਜਾਬ ਲਈ ਤੁਹਾਨੂੰ ਵੈਪਨ ਦੇ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਜੇ ਬਾਈ ਚਾਂਸ ਤੁਸੀਂ ਇਹਨੂੰ ਕੈਰੀ ਕਰਨਾ ਚਾਹੁੰਦੇ ਹੋ ਆਲ ਇੰਡੀਆ, ਆਲ ਇੰਡੀਆ ਕੈਰੀ ਕਰਨ ਲਈ ਫਿਰ ਤੁਸੀਂ ਦੁਬਾਰਾ ਐਪਲੀਕੇਸ਼ਨ ਦਿੰਦੇ ਹੋ। ਨਹੀਂ ਜਿਵੇਂ ਹੁਣ ਵੈਪਨ ਹੈ ਜੀ, ਅਸੀਂ ਇੱਕ ਵਾਰ ਫਾਈਲ ਲਾ ਦਿੱਤੀ ਹੈ ਜੀ, ਹੁਣ ਵੈਪਨ ਕਿਸ ਵੇਲੇ ਪਰਚੇਜ਼ ਕਰਨਾ, ਇਹ ਸਵਾਲ ਬਣਦਾ। ਯੈਸ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਲਾਇਸੈਂਸ ਜਿਹੜਾ ਹੈ, ਲਾਇਸੈਂਸ ਜਦੋਂ ਤੁਹਾਨੂੰ ਗ੍ਰਾਂਟ ਹੋ ਜਾਏਗਾ, ਲਾਇਸੈਂਸ ਗ੍ਰਾਂਟ ਹੋਣ ਤੋਂ ਬਾਅਦ ਤੁਹਾਨੂੰ ਇੱਕ ਕਾਪੀ ਮਿਲ ਜਾਏਗੀ, ਕਾਪੀ ਮਿਲਣ ਤੋਂ ਬਾਅਦ ਤੁਹਾਡੇ ਕੋਲ 6 ਮਹੀਨੇ ਦਾ ਟਾਈਮ ਦਿੱਤਾ ਜਾਏਗਾ ਕਾਪੀ ਦੇ ਉੱਤੇ ਅਸਲਾ ਪਰਚੇਜ਼ ਕਰਨ ਲਈ।
ਠੀਕ ਹੈ ਜੀ। ਹੁਣ ਅਸਲਾ ਪਰਚੇਜ਼ ਕਿੱਥੋਂ ਕਰਨਾ ਆਪਾਂ? ਇਹ ਬੜੀ ਇੰਪੋਰਟੈਂਟ ਗੱਲ ਹੈ। ਅਸਲਾ ਪਰਚੇਜ਼ ਕਰ ਸਕਦੇ ਆ ਕਿਸੇ ਵੀ ਗਨ ਉਸ ਤੋਂ, ਸਰਕਾਰੀ ਆਕਸ਼ਨਾਂ ਲੱਗਦੀਆਂ ਨੇ ਆਕਸ਼ਨ ਚੋਂ, ਜਾਂ ਕਿਸੇ ਕੋਲ ਪਹਿਲਾਂ ਹੋਵੇ। ਮੰਨ ਲਓ ਮੇਰੇ ਕੋਲ ਰਿਵਾਲਵਰ ਹੈਗੀ ਹੈ, ਮੈਂ ਵੇਚਣਾ ਚਾਹੁੰਦਾ ਤੇ ਤੁਸੀਂ ਖਰੀਦਣਾ ਚਾਹੁੰਦੇ ਹੋ, ਸੋ ਉਹ ਇਹਦੀ ਇੱਕ ਡਾਕੂਮੈਂਟੇਸ਼ਨ ਪ੍ਰੋਸੀਜਰ ਹੈ, ਉਹ ਡਾਕੂਮੈਂਟੇਸ਼ਨ ਹੋਏਗੀ। ਉਹਦੇ 'ਚ ਵੀ ਲੰਬਾ ਪ੍ਰੋਸੀਜਰ, ਉਹ ਵੀ ਤੁਹਾਨੂੰ ਦੱਸ ਦੇਣਾ ਕੀ ਹੈ। ਸੋ ਜਿਹਦੇ ਕੋਲ ਵੈਪਨ ਹੈ ਤੁਸੀਂ ਉਹਦੇ ਕੋਲ ਖਰੀਦਣਾ ਚਾਹੁੰਦੇ ਹੋ ਤੇ ਉਹ ਇੱਕ ਪ੍ਰੋਸੀਜਰ ਹੈ। ਸੋ ਵੈਪਨ ਦੀ ਐਂਟਰੀ ਜਿੱਦਣ ਤੁਹਾਨੂੰ ਲਾਇਸੈਂਸ ਮਿਲ ਜਾਂਦਾ, ਵਿਦ ਇਨ 6 ਮੰਥ ਤੁਸੀਂ ਨਵਾਂ ਵੈਪਨ, ਸੈਕਿੰਡ ਹੈਂਡ ਵੈਪਨ, ਜਿਹੜਾ ਵੀ ਤੁਹਾਨੂੰ ਬੋਰ ਪਰਮਿਟਿਡ ਹੋਇਆ ਉਹ ਬੋਰ ਤੁਸੀਂ ਲੈ ਸਕਦੇ ਹੋ। ਔਰ ਇੱਕ ਲਾਇਸੈਂਸ ਤੇ 2 ਹਥਿਆਰ ਅਲਾਊਡ ਨੇ। ਪਹਿਲਾਂ ਤੇ ਅਨਲਿਮਿਟਿਡ ਹਥਿਆਰ ਚੜ੍ਹਦੇ ਰਹਿੰਦੇ ਸੀ, ਹੁਣ ਰਿਸਟ੍ਰਿਕਸ਼ਨ ਹੈ ਕਿ 2 ਹਥਿਆਰ। ਹੁਣ ਇੱਕ ਬੰਦਾ ਦੋ ਹੱਥਾਂ 'ਚ 2 ਹੀ ਚਲਾਊਗਾ, 4 ਤੇ ਚਲਾ ਨਹੀਂ ਸਕਦਾ। ਨਹੀਂ ਆ, ਉਹੀ ਕਹਿ ਰਿਹਾ ਸੀ ਮੈਂ ਕਿ ਕਿਉਂਕਿ ਆ ਜਿਹੜਾ ਸ਼ੌਂਕ ਹੈ ਨਾ, ਸ਼ੌਂਕ ਬਹੁਤ ਮਰਵਾ ਦਿੰਦਾ ਬੰਦੇ ਨੂੰ। ਕਈ ਵਾਰ ਸ਼ੌਂਕੀਆ ਤੌਰ ਦੇ ਉੱਤੇ ਵੈਪਨ ਲੈ ਤਾਂ ਲੈਂਦੇ ਨੇ, ਪਰ ਉਹ ਵੈਪਨ ਨੂੰ ਕੈਰੀ ਕਿਸ ਤਰ੍ਹਾਂ ਕਰਨਾ। ਕਈ ਵਾਰ ਘਟਨਾਵਾਂ ਵੀ ਸਾਹਮਣੇ ਆਈਆਂ ਨੇ, ਹਾਲਾਂਕਿ ਹੁਣ ਰੀਸੈਂਟ ਵੇ ਦੀ ਗੱਲ ਕੀਤੀ ਜਾਵੇ, ਅਜੇ ਤਾਂ ਕੋਈ ਇੱਦਾਂ ਦੇ ਘਟਨਾਵਾਂ ਜਾਂ ਫਿਰ ਖਬਰਾਂ ਸਾਹਮਣੇ ਨਹੀਂ ਆਈਆਂ, ਪਰ ਪਹਿਲਾਂ ਕਾਫੀ ਖਬਰਾਂ ਵਿੱਚ ਕਜੇ ਆਉਣੀਆਂ ਸ਼ੁਰੂ ਹੋਈਆਂ ਸੀ ਕਿ ਜਿਹੜਾ ਅਸਲਾ ਹੈ ਅਸਲੇ ਦੇ ਨਾਲ ਕਈ ਵਾਰ ਗੋਲੀ ਚੱਲ ਜਾਂਦੀ ਹੈ, ਕਿ ਬੱਚੇ ਦੇ ਹੱਥ ਦੇ ਦਿੱਤਾ, ਬੱਚੇ ਦੇ ਹੱਥੋਂ ਚੱਲ ਪਈ। ਕਈ ਵਾਰ ਉਹ ਕੈਰੀ ਕਰਨਾ ਨਹੀਂ ਸੀ ਆਉਂਦਾ। ਦੇਖੋ ਭਾਜੀ, ਇਹ ਨਾ ਬੜੀ ਰਿਸਪੋਂਸੀਬਲ ਡਿਊਟੀ ਹੈ, ਰਿਸਪੋਂਸੀਬਲ ਬੜਾ ਹੋਣਾ ਬੰਦਾ ਹੈ। ਹਥਿਆਰ ਜਿਹੜਾ ਨਾ, ਪਹਿਲੀ ਗੱਲ ਤੇ ਉਹਨੂੰ ਸ਼ੋਅ ਨਹੀਂ ਕਰਨਾ, ਮੇਰੇ ਕੋਲ ਵੀ ਹੋਵੇਗਾ ਤੇ ਬਾਹਰ ਨਹੀਂ ਲਾਉਣਾ, ਕੋਈ ਨੁਮਾਇਸ਼ ਦੀ ਚੀਜ਼ ਨਹੀਂ ਹੈ। ਉਹਨੂੰ ਅੰਦਰ ਰੱਖੋ, ਅੰਦਰਲੇ ਪਾਸੇ ਰੱਖਿਆ ਜਾ ਸਕਦਾ ਹੈ, ਕਵਰ ਕਰਕੇ ਰੱਖੋ, ਕੋਈ ਸੋਹਣਾ ਬੈਗ ਲੈ ਲਓ, ਬੈਗ 'ਚ ਪਾ ਕੇ ਰੱਖੋ, ਤਾਂ ਕਿ ਇਹ ਪਬਲਿਕ 'ਚ ਨਾ ਦਿਖੇ। ਪਹਿਲੀ ਗੱਲ, ਤੁਸੀਂ ਹੱਥ 'ਚ ਫੜ ਕੇ ਨਹੀਂ ਘੁੰਮ ਸਕਦੇ, ਨੋਟ ਅਲਾਊਡ। ਅਸਲਾ ਲਾਇਸੈਂਸ ਵੀ ਤੁਹਾਡੇ ਕੋਲ ਹੈ ਤੇ ਹੱਥ 'ਚ ਫੜ ਕੇ ਐਂ ਤੁਸੀਂ ਮਾਰਕੀਟ ਪਲੇਸ, ਪਬਲਿਕ ਪਲੇਸ 'ਚ ਨਹੀਂ ਘੁੰਮ ਸਕਦੇ। ਮੱਲਣ ਸਾਹਿਬ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਪਿੱਛੇ ਕਿਹੋ ਜਿਹੇ ਗੀਤਕਾਰ ਤਾਂ ਖੇਤਾਂ 'ਚ ਗੋਲੀਆਂ ਚਲਾਉਂਦੇ ਨਜ਼ਰ ਆਏ ਨੇ, ਉਹ ਟੋਏ ਗਨ ਸਾਬਤ ਕਰ ਦਿੱਤੀ ਹੈ, ਤੁਸੀਂ ਕਹਿ ਰਹੇ ਸਾਬਤ ਨਹੀਂ ਹੋਈ। ਨਾ ਨਾ ਨਾ, FIR ਨੰਬਰ 35, ਥਾਣਾ ਸਦਰ, ਮਾਨਸਾ, ਸਿੱਧੂ ਮੂਸੇਵਾਲਾ, ਮਨਕੀਰ ਦੌਲਤ ਦੇ ਖਿਲਾਫ਼ ਪਰਚਾ ਦਰਜ ਹੈ। ਤੇ ਤੁਹਾਡੇ ਵੀਰ ਨੇ ਇਹ ਸਿੱਧੂ ਮੂਸੇਵਾਲੇ ਦੇ ਨੋਟਿਸ ਕੀਤਾ ਹੋਇਆ, 29 ਤਰੀਕ ਨੂੰ ਉਹਦੀ ਪੇਸ਼ੀ ਹੈ। ਵੈਸੇ ਉਹ ਭੱਜ ਗਿਆ, ਉਹ ਜਿਹੜਾ ਸਟੇਜਾਂ ਤੇ ਚੜ੍ਹ ਕੇ ਪੱਟਾਂ ਤੇ ਹੱਥ ਮਾਰਦਾ ਸੀ ਨਾ, ਉਹ ਦੌੜ ਗਿਆ, ਉਹਨੇ ਇੱਕ ਹੋਰ ਗੰਦਾ ਜਿਹਾ ਗਾਣਾ ਕੱਢਿਆ, ਉਹਦੇ 'ਤੇ ਵੀ ਉਹਨੂੰ ਨੋਟਿਸ ਚੱਲਿਆ, ਉਹਦੇ 'ਤੇ ਵੀ ਉਹਦੇ 'ਤੇ ਪਰਚਾ ਕਰਾਉਣ ਲੱਗਾ ਮੈਂ। ਇਸ ਤੋਂ ਬਾਅਦ ਮਨਕੀਰ ਦੌਲਤ ਦੀ ਵਾਰੀ ਹੈ, ਇਸ ਤੋਂ ਬਾਅਦ ਇੱਕ ਹੋਰ ਨੇ ਗਾਣਾ ਗਾਇਆ ਕਿ ਮੈਂ ਜੱਜ ਵੀ ਖਰੀਦ ਲੈਣੇ ਆ, ਬਸ ਉਹਨਾਂ ਦੀ ਵਾਰੀ ਹੈ ਹੁਣ ਸਾਰੀ ਸਾਰੀ। ਇਹ ਜਿੰਨੇ ਗਾਇਕ ਨੇ ਫੁਕਰੇ, ਇਹਨਾਂ ਨੂੰ ਫੁਕਰੇ ਗਾਇਕ ਕਹਿੰਦਾ, ਇਹਨਾਂ ਨੂੰ ਮੈਂ ਲਾਈਨ 'ਚ ਲਾਉਣ ਲੱਗਾ। ਕਲੀਅਰ ਹੈ, ਮਾਇੰਡ ਕਲੀਅਰ ਹੈ ਮੇਰਾ, ਔਰ ਮੈਂ ਇਹਨਾਂ ਨਾਲ ਕੋਈ ਚਪੇੜ। ਵੇਖੋ ਭਾਜੀ, ਅਸਲੀਅਤ ਦੱਸੀਏ, ਆਪਣੇ ਟੀਵੀ ਸ਼ੋਅ ਚੱਲਦਾ, ਅਸੀਂ ਕਈ ਕੁਛ ਕਿਸੇ ਦੇ ਅਗੇਂਸਟ ਬੋਲਦੇ ਹਾਂ, ਕਿਸੇ ਦੀ ਫੇਵਰ 'ਚ ਬੋਲਦੇ ਹਾਂ। ਸਾਡੇ ਜਿੰਨੇ ਵੀ ਦਰਸ਼ਕ ਨੇ ਇੰਨੇ ਸਿਆਣੇ ਨੇ, ਕਿਸੇ ਬਾਰੇ ਗੰਦ ਨਹੀਂ, ਗਾਲ ਨਹੀਂ ਲਿਖਦੇ। ਤੇ ਸਿੱਧੂ ਮੂਸੇਵਾਲਾ ਐਡਾ ਕੁ ਮੈਂ ਕਹੂੰਗਾ ਘਟੀਆ ਇਨਸਾਨ ਹੈ, ਜਿਹਦੇ ਦਰਸ਼ਕ ਵੀ ਉਹਨੇ ਘਟੀਆ ਗਾਲਾਂ ਲਿਖਦੇ ਨੇ, ਇਹਦਾ ਮਤਲਬ ਉਹਨਾਂ ਦਾ ਲੈਵਲ ਕੀ ਹੈ? ਲੈਵਲ ਕੀ ਹੈ ਉਹਨਾਂ ਦਾ, ਜਿਹੜੇ ਬੰਦੇ ਨੈਟ ਤੇ ਬਹਿ ਕੇ ਗਾਲਾਂ ਲਿਖਦੇ ਨੇ ਦੂਜੇ ਨੂੰ, ਇਹਦਾ ਮਤਲਬ ਉਹਦੀ ਔਕਾਤ ਕੀ ਹੈ? ਉਹ ਕਿਸ ਖਾਨਦਾਨ ਤੇ ਆਈ ਨੀ? ਜਿਹੜੇ ਬੰਦੇ ਇਹੋ ਜਿਹੇ ਨੇ ਜਿਹੜੇ ਗਾਲਾਂ ਲਿਖਦੇ ਨੇ, ਸੈਂਸੀਬਲ ਲੋਕ ਗਾਲਾਂ ਥੋੜੀ ਲਿਖਦੇ। ਬਿਲਕੁਲ ਜੀ। ਔਰ ਇਹ ਸਾਬਤ ਹੋਏਗਾ ਕਿ ਕਾਨੂੰਨ ਤੋਂ ਵੱਡਾ ਰੱਬ ਕੋਈ ਨਹੀਂ ਅੱਜ ਦੀ ਤਰੀਕ 'ਚ। ਮੈਂ ਉਹੀ ਦੇਖ ਰਿਹਾ ਸੀਗਾ ਹੁਣ ਗੀਤ ਦੀ ਤੁਸੀਂ ਗੱਲ ਕਰ ਰਹੇ ਹੋ, ਕਿ ਕੋਈ ਗੀਤ ਹੈ ਜਿਹੜਾ ਐਫ ਲੈਟਰ ਤੋਂ ਬਗੈਰ ਨਹੀਂ ਬਣ ਸਕਦਾ? ਐਫ ਲੈਟਰ ਵਰਤਣਾ ਜ਼ਰੂਰੀ ਹੈ? ਬਹੁਤ ਕੁਛ ਹੋ ਸਕਦਾ ਹੈ, ਪਰ ਇਹੋ ਤੇ ਫੁਕਰਾ ਪੰਥੀਆਂ ਨੇ। ਕੋਈ ਫੋਨ ਨੰਬਰ ਆਇਆ ਜੀ, ਆਪਾਂ ਕਾਲ ਲਈਏ ਪਹਿਲਾਂ। ਜੀ ਜੀ, ਹੈਲੋ ਹੈਲੋ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ? ਬਹੁਤ ਵਧੀਆ ਜੀ, ਕੌਣ ਸਾਹਿਬ ਬੋਲ ਰਹੇ? ਮੈਂ ਤੁਹਾਡਾ ਪ੍ਰੋਗਰਾਮ ਦੇਖ ਰਿਹਾ ਸੀ ਲਾਈਵ। ਜੀ ਜੀ ਵੀਰ ਜੀ, ਲਾਈਵ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ, ਹੁਕਮ ਕਰੋ। ਮੈਂ ਇੱਕ ਦੋ ਸਵਾਲ ਸੀ ਮੇਰੇ। ਪਲੀਜ਼ ਭਾਜੀ। ਇੱਕ ਤਾਂ ਇਹ ਵੀ ਮੈਂ ਕਿਸੇ ਪ੍ਰੋਪਰਟੀ 'ਚ ਰਹਿ ਰਿਹਾ ਲੁਧਿਆਣੇ 'ਚ ਜੀ, ਤੇ ਤਕਰੀਬਨ 50 ਸਾਲਾਂ ਤੋਂ ਮੇਰਾ ਦਾਦਾ ਰਹਿੰਦਾ ਸੀ, ਡੈਡੀ ਜੀ, ਹੁਣ ਮੈਂ ਰਹਿ ਰਿਹਾ ਜੀ ਭਾਜੀ। 400 ਗਜ ਦਾ, 250 ਗਜ ਸਾਡੇ ਕੋਲ ਰਜਿਸਟਰੀ ਹੈਗੀ ਹੈ, 150 ਗਜ ਦੀ ਰਜਿਸਟਰੀ ਹੈ ਜੀ ਭਾਜੀ। ਤੇ ਉਹਦਾ ਕੀ ਵੇ ਹੈਗਾ ਵੀ ਅਸੀਂ ਉਹਦੀ ਰਜਿਸਟਰੀ ਕਰਾ ਸਕੀਏ ਲੀਗਲੀ?
ਨਹੀਂ ਉਹ 150 ਗੱਜ ਸ਼ੁਰੂ ਤੋਂ ਹੀ ਕਬਜ਼ਾ ਤੁਹਾਡਾ? ਸ਼ੁਰੂ ਤੋਂ ਹੀ ਜੀ, ਉਹ ਪ੍ਰਾਪਰਟੀ ਹੈਗੀ ਹੈ, ਕਾਰਪੋਰੇਸ਼ਨ ਦਾਦੀ ਦੇ ਨਾਮ ਬੋਲਦੀ ਸਾਡੇ, ਉਹ ਸਾਡੇ ਕੋਲ ਕਾਗਜ਼ ਹੈ ਨਹੀਂ। ਨਹੀਂ ਜਿਹੜੀ ਕਾਰਪੋਰੇਸ਼ਨ ਜੋ ਤੁਹਾਡੇ ਨਾਂ ਤੇ ਬੋਲਦੀ ਸੀ ਉਹ ਵੀ 400 ਗੱਜ ਬੋਲਦੀ ਸੀ ਜਾਂ 250 ਗੱਜ ਹੀ ਬੋਲਦੀ ਹੈ? ਨਹੀਂ ਨਹੀਂ ਉਹ ਦੋ ਨਾਂ ਬੋਲਦੀ ਹੈ, ਤੇ 250 ਗੱਜ ਮੇਰੇ ਦਾਦੇ ਦੇ ਨਾਂ ਬੋਲਦੀ ਹੈ ਜੀ, ਤੇ 150 ਗੱਜ ਬੋਲਦੀ ਮੇਰੀ ਦਾਦੀ ਦੇ ਨਾਂ ਨਾ। ਉਹ ਅੰਡਰ ਸੈਕਸ਼ਨ 104 ਹੈਗੀ ਹੈ ਜਿਹਦੇ ਚ ਕਾਗਜ਼ ਦੀ ਸਬਮਿਟ ਹੈ। ਅੱਛਾ ਜੀ ਭਾਜੀ, ਇੱਕ ਵਾਰੀ ਪੇਪਰ ਹੁਣ ਲੀਗਲੀ ਮੈਂ ਦੱਸਦਾ ਜੀ, ਜੇ ਤੇ ਤੁਹਾਡੇ ਪਰਿਵਾਰ ਦੇ ਨਾਂ ਤੇ ਬੋਲਦੀ ਹੈ ਤੇ ਆਪਾਂ ਸਟੇਟ ਦੇ ਮਤਲਬ ਕਾਰਪੋਰੇਸ਼ਨ ਦੇ ਖਿਲਾਫ ਵੀ ਡੈਕਲੇਰੇਸ਼ਨ ਸੂਟ ਫਾਈਲ ਕਰਕੇ ਮੌਕੇ ਦੀ ਪਰਮਾਇਸ਼ ਕਰਾ ਕੇ ਸਾਈਟ ਪਲਾਨ ਉਹਦਾ ਬਣਵਾ ਕੇ ਕੋਰਟ ਕੋਲੋਂ ਆਪਾਂ ਉਹਦੀ ਰਜਿਸਟਰੀ ਕਰਾਉਣ ਦੇ ਆਰਡਰ ਲੈ ਸਕਦੇ ਹਾਂ। ਇਹ ਮੈਂ ਬੜੀ ਕੱਚੀ ਗੱਲ ਕਰ ਰਿਹਾ ਬਿਨਾਂ ਡਾਕੂਮੈਂਟ ਦੇਖਿਆ, ਪਰ ਜਦੋਂ ਮੈਂ ਇੱਕ ਵਾਰੀ ਡਾਕੂਮੈਂਟ ਦੇਖ ਲਾਂਗਾ ਔਰ ਜੇ ਰਿਕਾਰਡ ਤੁਹਾਡੇ ਕੋਲ ਨਹੀਂ ਹੈ ਤੇ ਆਪਾਂ ਥਰੂ ਕੋਰਟ ਰਿਕਾਰਡ ਮੰਗਾ ਸਕਦੇ ਹਾਂ ਤੇ ਉਸ ਜਿਹੜੀ ਕੋਰਟ ਕੋਈ ਵੇ ਮਤਲਬ ਮੈਂ ਤਾਂ ਜਿੰਨਾ ਹੱਥ ਪੈਰ ਮਾਰ ਲਿਆ ਜੀ ਵੀ ਜੀ, ਕੋਈ ਹੁਣ ਡੈਡੀ ਸਾਡੇ ਦੱਸਦੇ ਹੁੰਦੇ ਸੀ ਕੋਈ ਕਰਾਈ ਸੀਗੀ ਜਿਹਦੇ ਕੋਲ ਪ੍ਰੋਪਰਟੀ, ਜਿਹਦੇ ਕੋਲ ਕਰਾਈ ਸੀਗੀ ਆਈ ਮੀਨ ਜਿਹਦੇ ਕੋਲ ਆਈ ਮੀਨ ਜਗ੍ਹਾ ਸਾਂਝੀ ਹੈ ਤੇ ਜਿਹਦੇ ਕੋਲ ਦਾਦੇ ਦੇ ਨਾਂ ਬੋਲਦੀ ਆ, ਦਾਦੇ ਕੋਲ ਸੀਗੀ ਜਿਹੜੀ ਉਹ ਪ੍ਰੋਪਰਟੀ ਉਹਦੇ ਕੋਲ ਸੀਗੀ ਸਰਕਾਰੀ ਕਾਗਜ਼ 1972 ਜਿਹੜੀਆਂ ਅਲਾਟਮੈਂਟਾਂ ਹੁੰਦੀਆਂ ਜੀ, ਤੇ ਉਦੋਂ ਉਹਨੂੰ ਹੁਕਮ ਤਾਂ ਦਿੱਤਾ ਹੋਇਆ ਐਸ ਡੀ ਐਮ ਨੂੰ ਪਟਵਾਰੀ ਨੂੰ ਇਹਨੂੰ ਚਾੜ ਕੇ ਖਾਤੇ ਪਾਇਆ ਜਾਵੇ, ਪਰ ਜਦੋਂ ਪਟਵਾਰ ਖਾਨੇ ਕਹਿੰਦੇ ਆ ਉਹ ਕਹਿੰਦੇ ਖਾਤੇ ਖਸੇ ਨੰਬਰ ਦੀ ਜਗ੍ਹਾ ਹੀ ਹੈ। ਏਦਾਂ ਹੋ ਹੀ ਨਹੀਂ ਸਕਦਾ ਭਾਜੀ, ਉਹ ਪਤਾ ਕੀ ਸਿਰਫ ਰਿਸ਼ਵਤ ਖਾਣ ਦੇ ਮਾਮਲੇ ਆ ਉਹਨਾਂ ਦੇ ਇਹੋ ਜਿਹਾ। ਭਾਜੀ ਸਭ ਕਰ ਲਿਆ ਜੀ, ਸਭ ਹਰ ਲੱਭ ਲਿਆ ਤੇ ਉਹ ਪਟਵਾਰੀ ਦਾ ਹੱਥ ਪੱਲੇ ਕੁਛ ਨਹੀਂ ਬਣਦਾ, ਕਹਿੰਦਾ ਖਸਰਿਆਂ ਦੀ ਜਗ੍ਹਾ ਹੀ ਨਹੀਂ। ਕੋਈ ਗੱਲ ਨੀ ਭਾਜੀ, ਉਹਦਾ ਬੜਾ ਵਧੀਆ ਫਾਰਮੂਲਾ ਹੈ, ਉਹ ਜਿਹੜੀ ਤੁਸੀਂ ਐਪਲੀਕੇਸ਼ਨ ਦਿੱਤੀ ਸੀ ਨਾ ਜੀ, ਉਸ ਐਪਲੀਕੇਸ਼ਨ ਦੇ ਉੱਤੇ ਅਸੀਂ ਡੀਸੀ ਨੂੰ ਕਹਾਂਗੇ ਜਾਂ ਐਸ ਡੀ ਐਮ ਨੂੰ ਐਪਲੀਕੇਸ਼ਨ ਦੁਬਾਰਾ ਮੂਵ ਕਰਾਂਗੇ ਕਿ ਇਹਦੇ ਤੇ ਜੋ ਵੀ ਆਰਡਰ ਪਾਉਣੇ ਆ ਲਿਖਤੀ ਆਰਡਰ ਦੇ, ਮੈਂ ਐਫ ਸੀ ਆਰ ਕੋ ਜਾਵਾਂ। ਵੇਖੋ ਇੱਥੇ ਬੜਾ ਵਧੀਆ ਮੁੱਦਾ ਵੀਰ ਜੀ ਨੇ ਡਿਸਕਸ ਕੀਤਾ, ਫਿਜ਼ੀਕਲ ਥਾਂ ਦਾ ਕਬਜ਼ਾ ਇਹਨਾਂ ਕੋਲ ਹੈ। ਤੁਹਾਨੂੰ ਮੈਂ ਗੱਲ ਦੱਸਦੇ ਆ ਜੀ, ਉਹ ਕੋਈ ਸਾਡਾ ਕੋਈ ਸੱਜਣ ਮਿੱਤਰ ਵੀ ਹੈ ਮੱਲੇ 'ਚ, ਉਹ ਸਾਡੇ ਨਾਲ ਜਿਹਦੀ ਲਾਗਡਾਟ ਹੈਗੀ ਕੋਈ ਜੀ, ਤੇ ਉਹਨੇ ਕੀ ਕੀਤਾ ਕਿਸੇ ਵਕੀਲ ਨੂੰ ਰਾਹੇ ਪਾ ਦਿੱਤਾ ਵੀ ਇਹਨਾਂ ਕੋਲ ਪ੍ਰੋਪਰਟੀ ਦੇ ਕਾਗਜ਼ ਹੈ ਨਹੀਂ ਜੀ, ਉਹਨੇ ਸਾਨੂੰ ਲੀਗਲ ਨੋਟਿਸ ਭੇਜਿਆ ਜੀ। ਇੱਕ ਵਾਰੀ ਦੋ ਵਾਰੀ ਅਸੀਂ ਵਕੀਲ ਤੋਂ ਰਿਪਲਾਈ ਕਰਾ ਦਿੱਤਾ ਵੀ ਤੂੰ ਤੇਰਾ ਕੋਈ ਰਾਈਟ ਹੀ ਨਹੀਂ, ਲੋਕਲ ਸਟੈਂਡ ਹੀ ਨਹੀਂ ਹੈ। ਹਾਂਜੀ ਤੇਰੀ ਕੋਈ ਲੋਕਲ ਸਟੈਂਡ ਹੀ ਨਹੀਂ ਹੈ, ਜਿੰਨੇ ਤੁਹਾਨੂੰ ਨੋਟਿਸ ਭੇਜਿਆ ਤੁਸੀਂ ਉਹਨੂੰ ਜਵਾਬ। ਹਾਂਜੀ ਉਹਨੇ 2 ਮਹੀਨੇ ਬਾਅਦ ਮੁੜ ਕੇ ਸਾਨੂੰ ਕੋਈ ਚੁੱਪ ਕਰ ਗਿਆ, ਠੰਡਾ ਜਿਹਾ ਪੈ ਗਿਆ ਜੀ, ਉਹਦੇ ਕੋਲ ਪੱਲੇ ਕੱਖ ਨਹੀਂ ਸੀ, 50 ਸਾਲ ਦਾ ਤੱਕ ਵਜਾ ਅਸੀਂ ਉੱਥੇ ਬੈਠੇ ਹੈਗੇ ਆ ਜੀ ਜੀ ਜੀ, ਤੇ ਉਹ ਤਾਂ ਮੈਂ ਮਤਲਬ ਜੀ ਅਸੀਂ ਉਸ ਵਕੀਲ ਖਿਲਾਫ ਵੀ ਲੀਗਲ ਐਕਸ਼ਨ ਲੈ ਸਕਦੇ ਹਾਂ? 100% ਲੈ ਸਕਦੇ ਹਾਂ, ਉਹਨੇ 100% ਲੈ ਸਕਦੇ ਹਾਂ ਵਕੀਲ ਖਿਲਾਫ, ਜਾਂ ਜੇ ਵਕੀਲ ਸਾਹਿਬ ਨੇ ਕਿਸੇ ਬੰਦੇ ਵੱਲੋਂ ਤੁਹਾਨੂੰ ਪਾਈ ਹੈ। ਉਹ ਨਹੀਂ ਨਹੀਂ ਉਹ ਵਕੀਲ ਹੀ ਦਿਖਾਇਆ ਗਿਆ ਕਿ ਉਹ ਵਕੀਲ ਵੀ ਜੱਤੀ ਪੁਛਤੀ ਹੈਗਾ ਜੀ, ਉਹਦੀਆਂ ਪ੍ਰਾਪਰਟੀਆਂ ਬਹੁਤ ਏਰੀਆ ਲੁਧਿਆਣੇ ਚ ਵਜਣੀਆਂ। ਅੱਛਾ ਤੇ ਹੁਣ ਜਿਹਦਾ ਤੁਹਾਨੂੰ ਪਤਾ ਹੀ ਹੈ ਜੀ, ਜਿਹੜੀਆਂ ਗਲੀਆਂ ਦਾ ਏਰੀਆ ਰਹਿ ਜਾਂਦਾ ਜੀ, ਕਿਸੇ ਨਾ ਕਿਸੇ ਨਾਲ ਪਟਵਾਰੀ ਉਹਦੇ ਨਾਲ ਬੁਲਾਈ ਰੱਖਦਾ, ਲੋਕਾਂ ਨੂੰ ਪਰੇਸ਼ਾਨ ਕਰੀ ਫਿਰਦਾ। ਲੁਧਿਆਣੇ ਸ਼ਹਿਰ ਦੇ ਵਿੱਚ ਬੜੀ ਵੱਡੀ ਤਕਲੀਫ ਹੈ, ਲੁਧਿਆਣੇ ਸ਼ਹਿਰ ਮੇਰੇ ਹਿਸਾਬ ਨਾਲ ਤਾਂ ਪੰਜਾਬ ਦੇ ਹਰ ਸ਼ਹਿਰ ਚ ਤਕਲੀਫ ਹੈਗੀ ਹੈ, ਜਿਹੜਾ ਗਲੀਆਂ ਦਾ ਏਰੀਆ ਉਹ ਕਿਤੇ ਸ਼ੋਅ ਹੁੰਦਾ ਨੀ, ਉਹਨੂੰ ਕਿਤੇ ਨਾ ਕਿਤੇ ਵਕੀਲ ਜਾਂ ਪੁਲਿਸ ਵਾਲਾ ਜਾਂ ਕੋਈ ਹੋਰ ਬੰਦਾ, ਮਾਫ ਕਰਨਾ ਵਕੀਲ ਵਰਲਡ ਗਿਆ ਮੈਂ। ਨਹੀਂ ਭਾਜੀ ਦੇਖੋ 20% ਦੇ ਹਰ ਜਗ੍ਹਾ ਹਰ ਤਰ੍ਹਾਂ ਦੇ ਲੋਕ ਨੇ, ਔਰ ਕਿਹਦੀ ਨੀਤ ਕਿਸ ਵੇਲੇ ਖਰਾਬ ਹੋ ਜੇ ਇਹ ਤੇ ਰੱਬ ਵੀ ਮਿਹਰ ਪਾਵੇ ਜੀ, ਕੱਲ ਨੂੰ ਮੇਰੀ ਵੀ ਹੋ ਸਕਦੀ ਹੈ, ਮੈਂ ਵੀ ਇਨਸਾਨ ਆ। ਬਿਲਕੁਲ ਤੋ ਉਹ ਕੋਈ ਐਸੀ ਗੱਲ ਨਹੀਂ, ਤੁਸੀਂ ਜਿਸ ਭਾਵਨਾ ਨਾਲ ਗੱਲ ਕਰ ਰਹੇ ਹੋ ਭਾਵਨਾ ਬੜੀ ਕਲੀਅਰ ਹੈ ਤੁਹਾਡੀ, ਇਸ ਕਰਕੇ ਮੈਂ ਗਲਤ ਨਹੀਂ ਲੈ ਰਿਹਾ ਇਹਨੂੰ। ਸੋ ਵੀਰ ਜੀ ਕਿਸੇ ਵੇਲੇ ਜਾਂ ਤੇ ਮੁਲਾਕਾਤ ਕਰ ਲਓ, ਮੈਂ ਤੁਹਾਨੂੰ ਸੋਲਿਊਸ਼ਨ ਦੇ ਦਿਆਂਗਾ ਔਰ ਆਪਾਂ ਕੋਈ ਨਾ ਕੋਈ ਹੱਲ ਲੱਭ ਲਾਂਗੇ ਜੀ। ਇਹ ਤੁਹਾਡੇ ਵਰਗਾ ਸੇਮ ਕੇਸ ਮੇਰੇ ਨਾਲ ਹੋ ਚੁੱਕਾ ਹੈ, ਔਰ ਉਹ ਵੀ ਮੈਂ ਹੁਣੇ ਥੋੜਾ ਮੇਰੇ ਸ਼ੋਅ ਤੇ ਤੁਸੀਂ ਸੁਣੋਗੇ, ਮੈਂ ਹੁਣੇ ਸੁਣਾਉਣਾ ਉਹ ਪ੍ਰੋਗਰਾਮ ਵੀ, ਔਰ ਉਹਦੇ ਚ ਵੀ ਮੈਂ ਭਾਜੀ ਅਮਰੀਕਾ ਬੈਠਾ ਤੁਹਾਡਾ ਸ਼ੋਅ ਦੇਖ ਰਿਹਾ ਫੋਰ ਯੂਰ ਕਾਈਂਡ ਇਨਫੋਰਮੇਸ਼ਨ। ਜੋ ਥੈਂਕ ਯੂ ਭਾਜੀ, ਥੈਂਕ ਯੂ। ਤੁਹਾਡਾ ਗੱਲਬਾਤ ਕਰਨ ਦਾ ਤਰੀਕਾ, ਭਾਈ ਸਾਹਿਬ ਜਿਹੜੇ ਹੋਸਟ ਬੈਠੇ ਨੇ, ਮਤਲਬ ਬਹੁਤ ਜੈਨੂਇਨ ਮਜ਼ਾ ਜਿਹਾ ਆ ਰਿਹਾ, ਲੱਗਦਾ ਕਿਤੇ ਭਰਾ ਨਾਲ ਬੈਠੇ ਕੋਈ ਦੁੱਖ ਸਾਂਝਾ ਕਰ। ਬਿਲਕੁਲ ਭਾਜੀ, ਫੈਮਿਲੀ ਵਾਂਗੂ ਬਹਿ ਕੇ ਸ਼ੋਅ ਹੀ ਇਸੇ ਕਰਕੇ ਸ਼ੁਰੂ ਕੀਤਾ ਕਿ ਤੁਹਾਡੇ ਦਿਲ ਦੀਆਂ ਗੱਲਾਂ ਸੁਣ ਸਕੀਏ ਤੇ ਦਿਲ ਦੀਆਂ ਗੱਲਾਂ ਕਰ ਸਕੀਏ। ਕਹਿੰਦੇ ਦੂਰੀਆਂ ਮਿਟ ਜਾਂਦੀ ਹੈ, ਮਤਲਬ ਪੰਜਾਬ ਦੀ ਆਵਾਜ਼ ਭਰ ਸਕਦੇ ਹੋ, ਬੜੇ ਮੁੱਦੇ ਨੇ, ਬੜੀਆਂ ਤਕਲੀਫਾਂ ਲੋਕਾਂ ਨੂੰ। ਨਹੀਂ ਆਪਾਂ ਤਿਆਰ ਆ ਭਾਜੀ, ਆਪਾਂ ਰੈਡੀ ਆ, ਬਿਲਕੁਲ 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 ਜੀ। ਮੈਂ ਇੱਕ ਛੋਟਾ ਜਿਹਾ ਸ਼ੇਅਰ ਸੁਣਾਉਣ ਲੱਗਾ ਸੀ, ਦੂਰੀਆਂ ਮਿਟ ਜਾਂਦੀ ਹੈ ਜਬ ਦੋ ਬਾਤੇ ਹੋ ਜਾਂਦੀ ਹੈ।
ਸੋ ਲੱਗ ਰਿਹਾ ਕਿ ਤੁਸੀਂ ਸਾਡੇ ਕੋਲ ਬੈਠੇ ਹੋ, ਰੋਂਗਟੇ ਖੜੇ ਹੋ ਰਹੇ ਨੇ ਮੇਰੇ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ, ਕੋਈ ਜਜ਼ਬਾਤ ਤੁਹਾਡੇ ਮੇਰੇ ਤੱਕ ਪਹੁੰਚ ਰਹੇ ਨੇ। ਬਹੁਤ ਬਹੁਤ ਸ਼ੁਕਰੀਆ ਕਾਲ ਕਰਨ ਲਈ। ਮੈਂ ਵੀ ਆਈ ਮੀਨ ਕਿਸੇ ਪੋਲੀਟੀਕਲ ਪਾਰਟੀ ਦਾ ਹਿੱਸਾ ਹੀ ਰਿਹਾ ਜੀ, ਤੇ ਮੈਂ ਵੀ ਹੋ ਸਕਦਾ ਚਿਹਰਾ ਹੁੰਦਾ ਕਿਤੇ ਲੁਧਿਆਣੇ ਦਾ, ਬਟ ਮੈਂ ਚੜਚੜਾ ਕੇ ਦੀਕਾ ਕੇ ਬਹਿ ਗਿਆ, ਕਿਉਂਕਿ ਭਾਜੀ ਇਹ ਜਿਹੜਾ ਪੋਲੀਟੀਕਲ ਲਾਈਨ ਹੀ ਹੈ ਜੀ, ਇਹ ਕਹਿੰਦਾ ਮਤਲਬ ਇੱਕ ਮੱਛੀ ਤਲਾਬ ਨੂੰ ਜਿੱਦਾਂ ਗੰਦੀ ਕਰਦੀ ਹੈ ਨਾ ਜੀ, ਤੁਸੀਂ ਇਸ ਪੋਲੀਟੀਕਲ ਮਾਹੌਲ ਦੇ ਵਿੱਚ ਸੁੱਚੇ ਨਹੀਂ ਰਹਿ ਸਕਦੇ। ਬਿਲਕੁਲ, ਇਸ ਕਰਕੇ ਮੈਂ ਚੰਗਾ ਹੀ ਨਹੀਂ ਲੱਗਿਆ ਜੀ, ਉਹ ਸੱਚਾਈ ਹੈ, ਸਵੱਛ ਰਹਿ ਵੀ ਨਹੀਂ ਸਕਦੇ। ਠੀਕ ਹੈ ਚਲੋ, ਆਮ ਆਦਮੀ ਪਾਰਟੀ ਆਈ ਹੈ, ਗੱਲਾਂ ਬਹੁਤ ਕਰ ਰਹੀ ਹੈ, ਦੋ ਚਾਰ ਸਾਲ ਬਾਅਦ ਦੇਖਾਂਗੇ ਰਿਜ਼ਲਟ। ਸ਼ਾਇਦ ਮੈਂ ਨਹੀਂ ਕਹਿੰਦਾ ਮਾੜੇ ਹੋਣਗੇ, ਸ਼ਾਇਦ ਅੱਛੇ ਵੀ ਹੋਣਗੇ, ਬਟ 100% ਜਾਣਾ ਕਿਸੇ ਦੀ ਵੀ ਚੀਜ਼ ਲਈ ਬਹੁਤ ਔਖਾ ਹੁੰਦਾ ਭਾਜੀ। ਪਤਾ ਕੀ, ਇਹਦੇ ਚ ਤੇ ਮੈਂ ਬੜੀ ਵਧੀਆ ਗੱਲ ਕਹੂੰਗਾ ਕਿ ਪਹਿਲਾਂ ਤੇ ਮੈਂ ਹੀ ਗਲਤ ਹਾਂ, ਮੈਨੂੰ ਵੀ ਜਦੋਂ ਮੌਕਾ ਮਿਲਦਾ ਮੈਂ ਵੀ ਰੋਂਗ ਸਾਈਡ ਤੋਂ ਐਂਟਰੀ ਕਰਨ ਦੀ ਕੋਸ਼ਿਸ਼ ਕਰਦਾ, ਮੈਨੂੰ ਜਦੋਂ ਮੌਕਾ ਮਿਲਦਾ ਮੈਂ ਪੈਸੇ ਦੇ ਕੇ ਕੰਮ ਕਰਾਉਣਾ ਪ੍ਰੈਫਰ ਕਰਦਾ। ਮੈਂ ਸੁਨੀਲ ਮੱਲਨ ਦੇ ਤੌਰ ਤੇ ਇੰਨੀ ਗੱਲ ਕਹਿ ਰਿਹਾ, ਜਦੋਂ ਤੱਕ ਭਾਜੀ ਤੁਸੀਂ ਸਹੀ ਕਹਿ ਰਹੇ ਹੋ, ਮੈਂ ਕਹਿੰਦਾ ਮੈਂ ਆਪ ਬਹੁਤ ਹੱਦ ਤੱਕ ਮੇਰੇ ਖਿਆਲ ਜਿੰਨੀਆਂ ਲੁਧਿਆਣੇ ਚ ਕਾਰਪੋਰੇਸ਼ਨ ਆ ਨਾ, ਕੋਈ ਪ੍ਰੋਪਰਟੀ ਟੈਕਸ ਤੇ ਪਾਣੀ ਦਾ ਬਿੱਲ ਨਹੀਂ ਭਰਦਾ। ਮੇਰੇ ਕੋਲ 2-4 ਪ੍ਰੋਪਰਟੀਆਂ ਹੈਗੀਆਂ, ਰੱਬ ਦੀ ਦਇਆ ਨਾਲ ਮੈਂ ਸਿੰਗਲ ਪ੍ਰੋਪਰਟੀ ਦਾ 1 ਰੁਪਈਆ ਵੀ ਬਕਾਇਆ ਨਹੀਂ ਹੈਗਾ। ਬਹੁਤ ਹੀ ਵਧੀਆ ਗੱਲ ਹੈ ਜੀ, ਯਕੀਨ ਮਾਣੀਓ, ਮਤਲਬ ਇੱਕ ਸਿਟੀਜ਼ਨ ਹੋਣ ਦੇ ਨਾਤੇ ਵੀ ਗੈਸ ਦੀ ਜਿਹੜੀ ਵੀ ਆਉਂਦੀ ਸੀਗੀ, ਉਹ ਕੀ ਕਹਿੰਦੇ ਉਹਨੂੰ ਸਬਸਿਡੀ, ਸਬਸਿਡੀ ਫੰਡ ਹੁੰਦਾ ਸੀਗਾ, ਉਹ ਓਨੈਸਟਲੀ ਸਬਸਿਡੀ ਛੱਡੀ। ਮਤਲਬ ਪਰ ਫਿਰ ਵੀ ਭਾਜੀ, ਮਤਲਬ ਤੁਸੀਂ ਕਿੰਨਾ ਕੁ ਲੜ ਲਓਗੇ, ਕਿੰਨਾ ਕੁ ਅਸੀਂ ਬੱਚੇ ਵਾਲੇ ਆ, ਫੈਮਿਲੀ ਵਾਲੇ ਆ, ਸੋਚਣਾ ਬੰਦਾ ਪਰਿਵਾਰ ਬਾਰੇ, ਉਸ ਕਰਕੇ ਅਸੀਂ ਪਿੱਛੇ ਹੋ ਜਾਂਦੇ ਆ। ਕੋਈ ਨੀ ਵੀਰ ਜੀ, ਜੋ ਤੁਹਾਡਾ ਕੋਈ ਨਾ ਕੋਈ ਚਿਹਰਾ ਚਾਹੀਦਾ ਆਈ ਮੀਨ ਲੀਡ ਕਰਨ ਨੂੰ, ਸਪੈਸ਼ਲੀ ਇਸਾਂ ਦੇ ਮੁੱਦਿਆਂ ਨੂੰ, ਤੇ ਜਿਹੜੇ ਕੋਈ ਮਾਤੜ ਬੰਦੇ ਨੇ, ਆਈ ਮੀਨ ਨੋ ਅਨਡਾਊਟਲੀ ਵੀ ਤੁਸੀਂ ਚਿਹਰਾ ਬਣ ਸਕਦੇ ਹੋ। ਚੰਗਾ ਲੱਗਿਆ ਤੁਸੀਂ ਕੁਛ ਆਵਾਜ਼ ਚੱਕ ਰਹੇ ਹੋ ਜਾਂ ਲੋਕਾਂ ਦੀਆਂ ਗੱਲਾਂ ਸੁਣਦੇ ਹੋ ਜਾਂ ਫ੍ਰੀ ਐਡਵਾਈਸ ਦੇ ਰਹੇ ਹੋ। ਨਹੀਂ ਕੋਈ ਗੱਲ ਨਹੀਂ ਭਾਜੀ, ਤੁਹਾਡੇ ਵਰਗੇ ਬੰਦੇ ਸਾਡੇ ਨਾਲ ਜੁੜ ਜਾਣਗੇ ਤੇ ਅਸੀਂ ਵੱਡੇ ਹੋ ਹੀ ਜਾਵਾਂਗੇ ਔਰ ਮੁੱਦੇ ਵੀ ਸੋਲਵ ਕਰਾ ਲਾਂਗੇ, ਕਿਉਂਕਿ ਸੱਚ ਸੱਚ ਹੀ ਰਹਿਣਾ। ਮੈਂ ਜਿਵੇਂ ਹੁਣੇ ਦੱਸ ਰਿਹਾ ਸੀ ਵੀ ਮੇਰੀ 2018 ਦੀ ਚਿੱਠੀ ਅੱਜ ਸੁਣਵਾਈ ਚਾਹੀ ਹੈ ਔਰ ਡੈਫੀਨੇਟਲੀ ਹਾਂ, ਮੈਂ ਸੁਣੀ ਤੁਹਾਡੀ ਗੱਲ ਸਾਰੀ ਉਹ ਜੀ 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 ਜਿਹੜੀ ਦੱਸੀ ਤੁਸੀਂ ਪਟਵਾਰੀ ਖਿਲਾਫ ਵੀ ਲਾਈ ਸੀਗੀ ਜੀ, ਕਿਉਂਕਿ ਪਟਵਾਰੀ ਇਸ ਵੇਲੇ ਆਪਣੇ ਆਪ ਨੂੰ ਸਭ ਤੋਂ ਵੱਡਾ ਬਦਮਾਸ਼ ਮੰਨਦਾ ਕਿ ਮੈਂ ਬਹੁਤ ਵੱਡਾ ਬਦਮਾਸ਼ ਹਾਂ ਵੀ ਮੈਂ ਕੁਛ ਕਰ ਸਕਦਾ, ਥਾਣੇ ਦੇ ਬਾਹਰ ਖੜਾ ਸਪਾਟਾ ਹੀ ਨਹੀਂ ਮਾਨ ਹੈਗਾ, ਉਹ ਤਾਂ ਪਟਵਾਰੀ ਹੈਗਾ ਆਪਣੇ। ਬਿਲਕੁਲ ਠੀਕ ਹੈ ਜੀ, ਪਟਵਾਰੀ ਤਾਂ ਫਿਰ ਕਿੱਥੇ ਆ ਭਾਜੀ। ਇੱਕ ਸਵਾਲ ਹੈ ਤੁਹਾਡੇ ਤੋਂ ਕਿ ਤੁਸੀਂ ਕਿਹੜੇ ਮਾਧਿਅਮ ਰਾਹੀਂ ਜੁੜੇ ਹੋਏ ਹੋ ਸਾਡੇ ਨਾਲ, ਤੁਸੀਂ ਫੇਸਬੁੱਕ, ਯੂਟਿਊਬ ਤੇ ਦੇਖ ਰਹੇ ਹੋ ਜਾਂ ਫਿਰ ਟੀਵੀ ਤੇ ਵੇਖ ਰਹੇ ਹੋ ਪ੍ਰੋਗਰਾਮ ਸਾਡਾ? ਮੈਂ ਮੇਰੇ ਕੋ ਹੈਗਾ ਉਹ ਬਾਕਸ ਜਿਹਾ IPTV, ਅੱਛਾ IPTV ਤੇ, ਠੀਕ ਹੈ, ਹਾਂਜੀ ਉਹਦੇ ਤੁਹਾਨੂੰ ਦੇਖ ਰਿਹਾ ਮੈਂ ਲਾਈਵ। ਥੈਂਕ ਯੂ ਭਾਜੀ ਕਾਲ ਕਰਨ ਲਈ ਔਰ ਸਾਡੇ ਤੁਹਾਡੇ ਨਾਲ ਗੱਲ ਕਰਕੇ, ਬਿਲਕੁਲ ਬਹੁਤ ਹੀ ਵਧੀਆ ਲੱਗਾ, ਜੁੜੇ ਰਹੋ ਸਾਡੇ ਨਾਲ ਕੋਈ ਵੀ ਮੁੱਦਾ ਹੋਵੇ। ਭਾਜੀ ਸੁਨੀਲ ਮਲਿਕ ਮੱਲਨ ਜੀ, ਮੱਲਨ ਸੁਨੀਲ ਮੱਲਨ ਹੈ ਜੀ, ਇਹ ਮੇਰਾ ਹੀ ਨੰਬਰ ਹੈ, ਜਦੋਂ ਵੀ ਤੁਹਾਨੂੰ ਠੀਕ ਲੱਗੇ ਕਦੇ ਕਾਲ ਕਰੋ, ਸਗੋਂ ਤੁਸੀਂ ਉੱਥੇ ਵੀ ਕੋਈ ਇਹੋ ਜਿਹਾ ਅੱਛਾ ਗਰੁੱਪ ਬਣਾਓ ਜਿਹੜੇ ਬੰਦੇ ਵੀ ਪਰੇਸ਼ਾਨ ਹੈ, ਆਪਾਂ ਉਹਨਾਂ ਲਈ ਘੱਟੋ ਘੱਟ ਚਿੱਠੀਆਂ ਪਾਉਣੀਆਂ ਸ਼ੁਰੂ ਕਰੀਏ, ਸੁਣਵਾਈ ਹੋਏਗੀ ਭਾਜੀ, ਏਦਾਂ ਨਹੀਂ ਹੁੰਦਾ ਕਿ ਸੁਣਵਾਈ ਨਾ ਹੋਵੇ, ਟਾਈਮ ਲੱਗ ਜਾਂਦਾ। ਮੈਂ ਮੰਨਦਾ ਭਾਜੀ, ਉਹ ਪਤਾ ਕੀ ਹੈ ਜੀ, ਉਹ ਜੇ ਬੰਦੇ ਦੇ ਮੋਏ ਤੇ ਮੁੰਡਾ ਜੰਮੇ ਉਹਦਾ ਫਾਇਦਾ ਕੀ? ਬਸ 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 ਬਸ, ਨਹੀਂ ਚਲੋ ਅਸੀਂ ਅੱਜ ਕੋਸ਼ਿਸ਼ ਕਰ ਜਾਂਗੇ ਤੇ ਸਾਡੇ ਬੱਚੇ ਸੁਖੀ ਹੋ ਜਾਣਗੇ, ਅਸੀਂ ਇਹ ਸੋਚ ਕੇ ਕੰਮ ਕਰੀ ਜਾਂਦੇ ਆ ਜੀ। ਮੈਂ ਕਦੀ ਆਪਣੀ ਤਾਂਹੀ ਦਾ ਬਾਹਰ ਭੱਜੀ ਜਾਂਦਾ ਜੀ, ਵਿਦੇਸ਼ਾਂ ਨੂੰ ਭੱਜੀ ਜਾਂਦਾ, ਇਸ ਕਾਰਨ ਤਾਂ ਇਹੀ ਹੈ ਨਾ। ਬਿਲਕੁਲ ਕਾਰਨ ਇਹੀ, ਗੱਲ ਤੁਹਾਡੀ ਉਹ ਵੀ ਸਹੀ ਹੈ ਵੀ ਜੇ ਕਰਪਸ਼ਨ ਐਵੇਂ ਰਿਸ਼ਵਤ ਦੇਣਾ ਬੰਦ ਕਰਾਂਗੇ ਤੇ ਰਿਸ਼ਵਤ ਲੈਣੀ ਬੰਦ ਹੋ ਜੂਗੀ। ਕਮੀਆਂ ਸਾਡੇ ਵਿੱਚ ਵੀ ਬਹੁਤ ਨੇ ਫਸਟ ਆਫ ਆਲ, ਤੇ ਬਾਕੀ ਦਾ ਸਿਸਟਮ ਅਸੀਂ ਆਪ ਹੀ ਜਨਰੇਟ ਕੀਤਾ ਹੈ ਲੋਕਾਂ ਨੂੰ ਪੈਸੇ ਦੇ ਦੇ ਕੇ। ਠੀਕ ਹੈ, ਸੱਚ ਦੀ ਲੜਾਈ ਔਖੀ ਜ਼ਰੂਰ ਹੁੰਦੀ ਹੈ ਬਟ ਮੁਸ਼ਕਲ ਨਹੀਂ ਹੈ। ਮੁਸ਼ਕਲ ਨਹੀਂ ਹੈ ਜੀ, ਔਖੀ ਹੈ ਥੋੜ੍ਹੀ ਜਿਹੀ ਪਰ ਦੇਰ ਲੱਗਦੀ ਹੈ, ਪਰ ਮਜ਼ਾ ਬੜਾ ਆਉਂਦਾ ਹੈ, ਸੈਟੀਸਫੈਕਸ਼ਨ ਹੁੰਦੀ ਹੈ। ਮੈਂ ਵੀ ਇੰਜੀਨੀਅਰ ਸੀ ਭਾਜੀ, ਔਰ ਇੰਜੀਨੀਅਰ ਤੋਂ ਮੈਂ ਵਕੀਲ ਟਰਨ ਹੋਇਆ ਜੀ। ਕਦੀ ਆਪਣੀ ਆਸੇ ਟੀਵੀ ਤੇ ਤੁਹਾਨੂੰ ਆਪਣੀ ਸਟੋਰੀ ਸੁਣਾਉਂਗਾ ਕਿ ਹਾਊ ਆਈ ਟਰਨਡ ਐਡਵੋਕੇਟ ਫਰੋਮ ਐਨ ਇੰਜੀਨੀਅਰ ਜੀ। ਮੈਂ ਵਰਲਡ ਬੈਂਕ ਦੇ ਪੈਨਲ ਤੇ ਕੰਮ ਕੀਤਾ ਜੀ। ਇੱਕ ਗੱਲ ਕੋੜੀ ਤੇ ਔਖੀ ਜ਼ਰੂਰ ਕਵਾਂਗਾ ਪਲੀਜ਼ ਭਾਜੀ, ਡਬਲ ਫੇਜ਼ ਨਾ ਹੋਈ ਹੋ, ਜਿਹੜੇ ਮੁੱਦੇ ਜਿਹੜੀਆਂ ਗੱਲਾਂ ਲੈ ਕੇ ਚੱਲੇ ਹੋ ਨਾ ਜੀ, ਕਿਉਂਕਿ ਹੋ ਸਕਦਾ ਤੁਹਾਡੇ ਤੇ ਕਈ ਲੋਕਾਂ ਨੂੰ ਉਮੀਦ ਬਣ ਜਾਵੇ ਜੀ, ਪਰ ਭਾਜੀ ਕੰਮ ਛੱਡ ਗਿਆ ਜੇ ਡਬਲ ਫੇਜ਼ ਨਾ ਹੋਇਆ, ਜੋ ਹੈਗੇ ਹੁਣ ਟੀਵੀ ਤੇ ਦੇਖ ਰਹੇ ਨਾ, ਜੇ ਇਹੀ ਰਹੋ ਤੇ ਮਜ਼ਾ ਆਇਆ। ਪੈਸਾ ਤਾਂ ਬੰਦਾ ਸਾਰੀ ਉਮਰ ਕਮਾ ਲੈਂਦਾ, ਨਾਮ ਕਮਾਉਣਾ ਔਖਾ।
बिलकुल विभाग तरीके दे नाल जड़ा मसला होंदा उसनू हल कर देने। देखो मैं भी कुछ एहो जी लाइफ दे विच ते मैं तां तुहानू इह कहना चाहिया जो हैगे उहना भाजी देखो रहो जिंदा रहना दरबार साहब दे कोल होया सी ते बचपन दे 10 साल मैं महाराज दी गोदी च खेडिया जी जिथे लोकी तरसदे ने जान नूं अरदासा करदे ने कि मेरी मैनूं मौका मिले उत्थे जाण दा ते उत्थे मैं खेडिया उस परिक्रमा च सेवा की है लंगर बनाए है खाधे है और बचपने च की है जो पता नहीं हुंदा भी असीं कर की रहे हैं छू छपाई खेडी उत्थे लुकड़ मचाई खेडी है जी तो उहदा ही आशीर्वाद है कि बड़ा बेवाक हाँ और डरे बगैर गल करदा शरेआम करदा कोई अफसर मेरे सामने आ जाए मैं कहना तू पब्लिक सर्वेंट है तेरी हैसियत इत्थे तक है तू उदों तक अफसर है जब तक अपने बंदिया का अफसर है मेरे लिए तू नौकर बैठा तेरी ड्यूटी बाउंड है सवेरे 9:30 दफ्तर आ शामी 5:30 तक मेरिया फाइलों को डील कर होर तू इत्थे करन वी की होना है सो मैं परवाह नहीं मारता जी सवाए कोर्ट के जज तो इज्जत मैं हर एक नूं दिंदा पर मैं कोर्ट के जज नूं सिर्फ माई लॉर्ड कहना बाकी मेरे लिए पब्लिक सर्वेंट की कैटागरी आते हैं सिर्फ एक जुडिशियल सिस्टम है जिहड़ा स्टैचुएट बोर्ड मैंबर है वर्ल्ड वाइड आफ्टर प्रेजिडेंट ऑफ इंडिया वी आर सैकेंड मैन ऑफ द कंट्री और उस तो बाद बाकी सारे 3rd, 4th, 5th ने और आपां उहनां ते राज करदे हाँ बिकॉज वी आर लॉमैन असी कानून बनाने उन्होंने दिने कि यदि रख्या इनू तुसी इंप्लीमेंट करो रख्या असी कराने बहुत बहुत शुक्रिया वीर जी बिल्कुल जी बिल्कुल असी पढ़ाने जी बिल्कुल असी पढ़ाने जी कोई शक नहीं कंप्यूटर नु असी 2+2 नहीं दसांगे 4 हुंदा कंप्यूटर नु की पता बिल्कुल ठीक है तुसी जज्जा नु टीच कर रहे हो थैंक यू क्योंकि मेरे बुजुर्गों ने एक गल समझाई सी कि पुत्र सच नूं कदी याद नहीं रखना पैना उन्हें सुभावी तौर ते अंदरों आपे ही निकल आना जे मैं अज झूठ बोल दूंगा अज कल परसों चौथ दुनिया बड़ी छोटी है कितने ना कितने सामने आ जाएगा तो उदों मैनूं फेस करना औखा हो जाएगा सो सच बोलो एक बार माड़ा जरूर लगता है बुरा लगता है तकलीफ दिंदा है बट दूर तक उही जांदा है झूठ नहीं जांदा झूठ सिर्फ टैंपरेरी 5, 10, 20 मिनट घंटा 2 घंटे 10 घंटे 2 साल का मजा दिंदा 26 साल बाद एक बंदे ने 26 साल पहले झूठ बोलिया सी कॉलर आए कोई अपने हेलो हेलो लाइव प्रोग्राम च स्वागत पाजी हां जी सत्श्रीकाल जी सत्श्रीकाल वीर जी मैं कंफर्म करना सी नंबर ये नंबर राइट या ते मैं कॉल कर सकता हूं लेटर ऑन लाइक अदर डे हाँ जी भाजी सवेरे साढ़ा 7 to 8 प्रोग्राम चलता है विजन पंजाब ते और तुसी किसे टाइम भी इंडिया दी इवनिंग 4 to 9 कॉल कर सकते हो नहीं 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 जी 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 रेगुलर टाइम ते मैं करना होवे टीवी कॉल ते ना करना होवे हाँ जी जी रेगुलर कॉल ते जदों तुसी कॉल करनी है मेरी इंडिया दी इवनिंग 4 to 9 दे विचकार कर सकते हो
उस वे मैं थोड़ा फ्री हूं सवेरे कोर्ट वर्क हूं इस करके हो सकता मैं तुहाडी कॉल अटेंड ना कर सका इंडिया की कोई भी इवनिंग 4 to 9 मंडे टू फ्राइडे ਈਵਨਿੰਗ 4 ਟੂ 9 ਜੀ ਔਰ ਜੇ ਮੈਂ ਨਾ ਚੁੱਕਾਂ ਮੇਰਾ ਟਾਈਮ 4 ਮਾਈ ਟਾਈਮ 4 ਟੂ 9 ਨੋ ਇਟ ਇਜ਼ ਇੰਡੀਆ ਟਾਈਮ 4 ਟੂ 9 ਜੀ ਮਾਰਨਿੰਗ ਟਾਈਮ ਈਵਨਿੰਗ 4 ਟੂ 9 ਭਾਜੀ ਇੰਡੀਆ ਦੀ ਈਵਨਿੰਗ 4 ਟੂ 9 ਇੰਡੀਆ ਦਾ 4 ਟੂ 9 ਈਵਨਿੰਗ ਈਵਨਿੰਗ ਤਕਾਲਾਂ ਨੂੰ ਆਫਟਰਨੂਨ ਹਾਂਜੀ ਆਫਟਰਨੂਨ ਜੀ ਤਕਾਲਾਂ ਜੀ ਆਪਣੀਆਂ ਹਾਂਜੀ ਸਵੇਰ ਇਹਦੇ ਮਾਂ ਤੋਂ ਸਵੇਰ ਨੂੰ ਕਰ ਸਕਦੇ ਹੋ हाँ तुहाडी सवेर होएगी मेरी शाम होएगी जी थैंक यू वेरी मच ओह वेलकम भाजी सो कई दर्शक इस तरह के भी जुड़े हुए ने नाल साडे जिहड़े परेशानी तो हैगी आ समस्या तो हैगी आ पर झिझक रहे ने अपनी गल सांझी करन लई पता की इस वेले लखां लोग सानू वेख रहे है और किसी वेले किसी का प्राइवेट मुद्दा है तो किसी का प्राइवेट मुद्दा भी होवे तो मैं फिर दस दिना कि इंडिया की ईवनिंग 4 to 9 मेरी इंडिया की ईवनिंग 4 to 9 के विचकार तुसी मेरे इसे नंबर पर फोन कर सकते हो ना चुका तुसी मेरे वट्सएप पर मैसेज ड्रॉप कर दो मेरी कॉल बैक आ जाती है मेरे को इंटरनेशनल नंबर भी है मैं तुम्हें अपने इंटरनेशनल नंबर तो कॉल कर लूँगा या इसे नंबर तो भी कॉल कर लूँगा किड्डी की वड्डी आफत है साड़ी पंजाब की हवा उत्थे हैगी असीं वह भी सूंघनी चाहते हैं उन्होंने भी स्मैल लेना चाहते हैं सो साडे भैण भरा बाहर है सुखी वसण असीं इहो ही चाहवांगे भाजी गल चल रही सी असले की सिर्फ पंजाब दा सिर्फ एक स्टेट दा बनेगा बनन तो बाद तुसी असला रख सकते हो ओ भी विद इन 6 months तुसी बाय करना है बाय करन लई गन हाउस है सरकारी ऑक्शन है या कोई भी जिन्होंने मैं कहता नोटिफाइड आइडेंटिफाइड सोर्स है या किसी को ले सकते हो असला ले लिया फिर असले तो बाद रौंद ने गोलियां वो 25 गोलियां इन जनरल अलाउ करते हैं स्पोर्ट्समैन 200 भी कर लेंगे सो तुसी वो रौंद उस हिसाब नाल रखा सकते हो फिर उस तो बाद जे तुसी ट्रैवल करते हो पैन इंडिया तो तुसी अपनी प्रोपर प्रूफ शो करोगे कि तुसी पैन इंडिया कित्थे जांदे हो ते तुहाडा की थ्रेट परसेप्शन है उहदे अकॉर्डिंगली तुसी अपनी ओ असले दी वैलिडिटी पैन इंडिया कराने लई अपने जिहड़े अदारे ने तुहानू डिस्ट्रिक्ट चों इशू कीता लाइसेंस कि क्योंकि जिथे कमिश्नरेट सिस्टम है उत्थे डीसीपी पंजाब पुलिस कोल पावर है लाइसेंस देण दी ते जिथे डिप्टी कमिश्नर सिस्टम है जिथे SSP बैठदा उत्थे डिप्टी कमिश्नर कोल पावरां ने तो डिप्टी कमिश्नर दे ऑफिस चों तुहाडी आल इंडिया वास्ते फाइल तैयार होएगी उहदी फीस जमा होएगी लगभग 4500 रुपया बन जाती है उहनूं फिर तुसी जमा कराओगे कराउण तों बाद तुहाडी फिर कॉल ले लईए पहलां वीर जी लाइव प्रोग्राम च स्वागत है जी सुनील मिलन बोल रहे हां टीवी दी आवाज घट कर लो जी प्लीज वीर जी टीवी दी आवाज घट कर लो प्लीज क्योंकि ना 2-4 मिनट दा लैग हुंदा जी सानू रिपीट आवाज सुन रही साडी अपने टीवी सेट दी आवाज बंद कर लो प्लीज हां जी वीर जी कौन बोल रहे थे किथों बोले जी मैं कनेडा जो है स्पोर्ट डीसी जो बोलता है जी वीर जी हुक्म करो हां जी पर मैं इतना बढ़िया प्रोग्राम लगता थोड़ा इतना बढ़िया हां जी हां हां हां
सज्जन मित्र दा कोई सवाल होवे बेझिझक पुछ सकदे हो, लाइव प्रोग्राम च पुछना है, लाइव च पुछ सकदे हो, परसनल आवर च पुछना है ते परसनल टाइम ते भी पुछ सकदे हो, कोई ऐसी गल नहीं, तुहानू जो भी तुहाडे मुद्दे ते सलाह दित्ती जाएगी। बहुत बहुत धन्यवाद जी, तुसीं समां कढ के सानू फोन कीता, सानू इह दसण लई कि तुहाडा शो वधिया लगदा, सानू साडे लई माण वाली गल है कि साडे दर्शकां नू साडा प्रोग्राम वधिया लगदा जी। बहुत बहुत शुक्रिया जी तुहाडा। दर्शकां भी दस दी है कि तुसी लाइव दे नाल नाल इनू फेसबुक ते सोशल मीडिया दे भाजी आईडी दस दियो। बिलकुल जी, किथे देख सकदे ने? सोशल मीडिया दे उत्ते साडे कोल साडे पेज दे उत्ते चल रहा प्रोग्राम, इह फेसबुक पेज दे उत्ते विजिट पंजाब टीवी करके तुसी सर्च करोगे जां फिर तुसी पहले ही लाइक किया होया जेकर पेज तां उस पेज दे उत्ते असीं तुहानू लाइव मिलांगे, नाल दी नाल यूट्यूब पेज दे उत्ते भी असीं तुहानू लाइव मिलांगे ते नाल ही टीवी चैनल दे तां उत्ते असीं चल ही रहे हां। सो दर्शकां नूं अपील इह करदा कि ज़हन दे विच कोई सवाल आवे तां झिझकना नहीं हैगा, फोन तुहाडे कोल है, नंबर नाल स्क्रीन दे उत्ते फ्लैश हो रहा, चक्को फोन ते नंबर डायल करो। मल्लन साहब साडे कोल ने कुछ मिंटां लई, अज लई तां अज थोड़े मिंट बचे ने, आपां हर शनिवार इंडिया दी सैटरडे मॉर्निंग 7 to 8 जी कॉल आई भाजी, इंटरनेशनल लै लईए फिर। हैलो, हैलो, सत श्री अकाल जी, लाइव शो च तुहाडा स्वागत है जी, सुनील मल्लन बोल रहे हैं, हुक्म करो जी। दर्शक उधर चले जावे। सो दस रहे भी किथे किथे आपां शो। हाँ जी, हाँ जी, बिल्कुल जी, फेसबुक यूट्यूब दे उत्ते तुसीं इह शो वेख सकदे हो, इस शो दा रिपीट टैलीकास्ट भी जिहड़ा टीवी दे उत्ते टैलीकास्ट होवेगा ते नाल ही उस तों बाद तुसीं इह फेसबुक यूट्यूब दे उत्ते तां पै ही रिहा, चल ही रिहा। सो सवालां दी गल कर रहा सी, जो ज़हन दे विच सवाल आउंदे ने, उस तों पहलां मैं इक बेनती कर लवां कि जदों भी कॉल करनी है तुसीं मेरे इंटरनेशनल भैण भरावां ने, इंडिया दा समां सोच लियो जरूर कि दिन होवे रात नूं 2 बजे 3 बजे 4 बजे बड़ियां कॉल आउंदियां ते मेरी नाल दी ने मैनूं घरों कढ देना जे ते मैनूं किसे ने इस उम्र च रखना भी नहीं। सो बड़ी मेहरबानी जे कि मेरा बच्चा मेरे नाल सुता हुंदा ते बड़ी दिक्कत हुंदी है ते मैनूं इंडिया टाइम मॉर्निंग च ओह वी शाम नूं 4 to 9 दा मैं समां रख्या, मैं हर कॉल चुकदा। असीं रखदे आ मतलब साहब नूं, इह नहीं कि असीं नहीं रखदे, पर असीं शनिवार नूं सिर्फ 1 घंटे लई रखदे आ उहनां नूं ओह वी स्टूडियो दे विच। सो इंडिया टाइमिंग दे अकॉर्डिंगली शनिवार सवेरे 7 to 8 बजे तक जिहड़ा इह प्रोग्राम चलदा है ते जिहड़े NRI भरा ने उस अकॉर्डिंगली टाइम उहनां दा वी, क्योंकि जिहड़ा बणदा है फ्राइडे इवनिंग जिहड़ा समां बणदा उहनां दा, उह वेख सकदे ने शो नूं ते कोशिश इही रहिंदी है कि लोकां दे मसले विचारे जाण, लोक की सोचते हैं, लोगों के जहन के सवाल आते हैं वो फोन के उत्ते अपने हल लभ सकते हैं। कई बार होंगे कि असं दुनिया के विचरते इन्ने मशरूफ हो जाने, इन्ने बिजी हो जाने क्योंकि स्कैड्यूल काफ़ी बिजी है सारे लोगों का। सो 1 घंटा कढ के अपनी जिंदगी दे विच की कुछ वापर रहा तुसी सुन सकते हो, नाल जिहड़े हल ने हल सुन सकते हो, ईवन सानू साडे दर्शक मुद्दा दस सकते ने, जरूरी नहीं अपना ही होवे, किसी कोई भी मुद्दा दस देण, असी उस मुद्दे ते लीगल प्रीव्यू की है बिल्कुल जी किस तरह कर सकते हैं। जिवें ओह भाजी ने फोन कीता जिन्हां नाल काफी अच्छी गल हुई लुधियाणे वाले नाल, उन्होंने मैं छोटा जा आइडिया दिना, जो भाजी की प्रॉब्लम सी सेम प्रॉब्लम मेरे एक दोस्त है हांगकांग च, उन्हां दी प्रॉब्लम सी अमृतसर दी, उन्हां को 460 गज थां सी, इसे तरह उन्हां दा इंतकाल नहीं सी चढ़ा के दे रहे ते जिहड़ी गल भाजी नूं कहिंदे आ कि उत्थे जी थां नहीं हैगी। मैं पटवारी नूं इको गल कही, मैं कहा पटवारी तू की चीज है, प्रैक्टिकली फिजिकली मेरे को 460 गज का कब्जा है, वसे शहर च है, चार दवारी हुई है, बिजली पानी मीटर लगा है, ते 35 साल तो मेरे अंकल जी उत्थे रह रहे, ते तू कहना इंतकाल नहीं चढ़ना, मतलब ओही गल होगी भी एक मोहर नहीं लगे कि तारा पाकिस्तान नहीं जाएगा। मैं कहा तेरी ऐसी कि तैसी, 5 मिनट बचे ने भाजी ने इशारा करता। सो
मैं पटवारी नूं क्या उन्हें नहीं सुनी मेरी गल, चार महीने छे महीने लंघ गए, आप तहसीलदार नूं एप्लीकेशन देती उन्हें भी नहीं सुनी। अल्टीमेटली मैं डिप्टी कमिश्नर नूं चिट्ठी देती कि मैं अमृतसर दे विजय नगर एरिए च आ मेरी कोठी है, मेरे खब्बे आए सज्जे आए, मौके ते 460 गज थां है, आ मेरी रजिस्ट्री है, मेरा इंतकाल करके मैनूं दित्ते जाण। हुण इहदे विच ओह चिट्ठी मैं कहा घट्टो घट SDM नूं मार कर, SDM को चली गई, SDM फिर अपनी कहानियां इनडायरैक्टली 50-60 हज़ार रिश्वत मंगी गई। ਵੀ ਉਹਨਾਂ ਨੇ ਸੋਚਿਆ NRI ਹੈਗਾ ਤੇ ਇੰਨੀ ਗੱਲ ਤੇ ਮਾਮੂਲੀ ਗੱਲ ਹੈ ਵੀ ਰਿਸ਼ਵਤ ਦੇ ਦਿਓ। ਮੈਂ 50-60 ਰੁਪਏ ਨਾ ਦਵਾਂ ਤੁਹਾਨੂੰ, ਮੈਂ 10 ਰੁਪਏ ਫਰਦ ਦੀ ਕੀਮਤ ਬਣਦੀ ਹੈ, ਉਹ ਪੂਰਾ ਨਵਾਂ ਨੋਟ ਦੇ ਕੇ ਜਾਊਂਗਾ ਵਿਆਹ ਵਾਲਾ, ਮੈਂ 1 ਰੁਪਿਆ ਵੱਧ ਨਹੀਂ ਦਿੰਦਾ। ਮੇਰੀ SDM ਨਾਲ ਮੀਟਿੰਗ ਹੋਈ, ਕਹਿੰਦਾ ਹਾਂਜੀ ਜੀ ਸਾਡੇ ਵੇਖੋ ਜੀ ਕਿਤਾਬਾਂ 'ਚ ਜਗ੍ਹਾ ਹੈ ਨਹੀਂ। ਮੈਂ ਕਿਹਾ ਤੇਰੀਆਂ ਕਿਤਾਬਾਂ ਤੋਂ ਮੈਂ ਕੀ ਲੈਣਾ, ਮੈਨੂੰ ਤੇਰੀਆਂ ਕਿਤਾਬਾਂ ਦਾ ਮਤਲਬ ਨਹੀਂ, ਜ਼ਮੀਨ ਦਾ ਕਬਜ਼ਾ ਮੇਰੇ ਕੋਲ ਹੈ ਤੇ ਦੱਸ ਮੈਂ ਫਿਰ ਕਿਹਦੀ ਜ਼ਮੀਨ 'ਤੇ ਕਬਜ਼ਾ ਕੀਤਾ, ਮੈਨੂੰ ਉਹਦਾ ਰਿਕਾਰਡ ਦੇ ਦੇ। ਇੱਕ ਇੰਡੈਕਸ ਹੁੰਦਾ, ਹਰ ਖਸਰੇ 'ਚ ਇੱਕ ਇੰਡੈਕਸ ਹੁੰਦਾ, ਉਸ ਖਸਰੇ ਵਿੱਚ ਉਹਦੀ ਥਾਂ ਮਿੱਥੀ ਹੁੰਦੀ ਹੈ ਕਿ ਇਸ ਖਸਰੇ 'ਚ 2 ਕਿੱਲੇ ਇੰਨੇ ਕਨਾਲ ਅਤੇ ਇੰਨੇ ਕਰਮੇ ਥਾਂ ਹੈਗੀ ਹੈ, ਥਾਂ ਤਾਂ ਉੱਥੇ ਹੀ ਹੈ ਨਾ, ਉਹ ਥਾਂ ਪੂਰੀ ਨਾਪੀ ਹੁੰਦੀ ਹੈ, ਉਹਦੇ ਵਿੱਚੋਂ ਮਿਨ ਵਾਕਿਆ ਕਹਿੰਦੇ ਆ, ਮਿਨ ਵਾਕਿਆ ਦੇ ਬਾਅਦ ਤਰਤੀਮਾ ਹੁੰਦਾ, ਤਰਤੀਮੇ ਵਿੱਚ ਸਾਰੀ ਉਸ ਛਜਰੇ ਨਸਬ ਤੋਂ ਤਰਤੀਮੇ ਤੋਂ ਤੁਹਾਨੂੰ ਇਕੱਲੀ ਇਕੱਲੀ ਬਾਈਫਰਕੇਸ਼ਨ ਦਿਖ ਜਾਏਗੀ, ਨਿਸ਼ਾਨਦੇ ਵੀ ਉਸ ਤਰਤੀਮੇ ਦੇ ਹਿਸਾਬ ਨਾਲ ਹੁੰਦੀ ਹੈ। ਜਦੋਂ ਤਰਤੀਮਾ ਕੱਟ ਲਿਆ ਜਾਂਦਾ, ਮੈਥਮੈਟਿਕਸ ਦਾ ਸਵਾਲ ਹੈ ਭਾਜੀ, 10ਾਂ 'ਚੋਂ 7 ਘਟਾਏ ਤੇ 3, 3ਾਂ 'ਚੋਂ 1 ਘਟਾਇਆ 2, 2 'ਚੋਂ ਅੱਧਾ ਘਟਾਇਆ 1.5, 1.5 'ਚੋਂ ਫਿਰ 1.25 ਘਟਾਇਆ ਤੇ 1.25, ਤੇ ਜ਼ਮੀਨ ਕਿੱਥੇ ਜਾਊਗੀ? ਅਲਟੀਮੇਟਲੀ ਮੈਂ SDM ਨੂੰ ਪੰਜਾਬੀ 'ਚ ਇੱਕ ਗੱਲ ਸਮਝਾਈ, ਮੈਂ ਕਿਹਾ SDM ਸਾਹਿਬ, ਮੈਂ ਕਿਹਾ ਅਨਪੜ੍ਹ ਆਦਮੀ, ਉੱਤੋਂ ਆ ਮੈਂ ਪੱਕਾ ਸਰਦਾਰ, ਖਾਲਸਾ ਕਾਲਜ ਪੜ੍ਹਿਆ ਨਾ, ਅਤੇ ਤੂੰ ਮੈਨੂੰ ਨਾ ਲਿਖ ਕੇ ਆਰਡਰ ਦੇ ਦੇ, ਮੈਨੂੰ ਨਹੀਂ ਸਮਝ ਆਉਂਦੀ, ਸੁਣਦਾ ਨਹੀਂ ਮੈਨੂੰ ਕੁਛ, ਲਿਖਤੀ ਆਰਡਰ ਪਾ ਦੇ, ਮੈਂ FCR ਕੋ ਜਾ ਕੇ ਕਹਿੰਦਾ ਵੀ SDM ਨੂੰ ਕੰਮ ਨਹੀਂ ਕਰਨਾ ਆਉਂਦਾ, ਇਹੋ ਸ਼ਬਦ ਵਰਤੇ ਸੀ। ਮੈਂ ਕਿਹਾ ਮੈਂ ਲਿਖੂੰਗਾ ਕਿ SDM ਨੂੰ ਕੰਮ ਨਹੀਂ ਕਰਨਾ ਆਉਂਦਾ, ਇਹਨੂੰ ਨੌਕਰੀਓਂ ਹਟਾ ਦਿੱਤਾ ਜਾਵੇ, ਅਤੇ ਮੈਂ ਕਿਹਾ ਮੈਨੂੰ ਇਹ ਲੈਟਰ ਤੇਰੀ ਕੱਲ੍ਹ ਚਾਹੀਦੀ ਹੈ, ਯੂ ਆਰ ਪਬਲਿਕ ਸਰਵੈਂਟ, ਹੋਏਗਾ ਤੂੰ ਮਜਿਸਟਰੇਟ, ਇਹਨਾਂ ਦਾ ਹੋਏਗਾ, ਮੇਰਾ ਨਹੀਂ ਹੈ। ਅਤੇ ਮੈਂ ਕਿਹਾ ਤੇਰੀ, ਉਸ ਤੋਂ ਬਾਅਦ ਤੇਰੀ ਇਨਕਮ ਦਾ ਹੋਰ ਵੀ ਸੋਰਸ ਕਈ ਸਾਨੂੰ ਕਢਾਉਣੇ ਹੁੰਦੇ ਆ, ਤੂੰ ਛੱਡ ਮੈਨੂੰ ਤੇ ਮੇਰੀ ਪ੍ਰੋਪਰਟੀ ਨਾਲ ਮਤਲਬ ਹੈ, ਅਤੇ 4th ਦਿਨ ਮੈਨੂੰ ਇੰਤਕਾਲ ਮਿਲ ਗਏ ਸੀ। ਲੋਕ ਹੈ ਦੁਨੀਆਂ 'ਚ, ਇੱਕ ਕਹਿੰਦਾ ਮੈਨੂੰ ਕੰਮ ਨਹੀਂ ਆਉਂਦਾ, ਉਹਦਾ ਮੇਰੇ ਕੋਲ ਆ ਜਾ, ਮੈਂ ਸਿਖਾ ਦਿੰਦਾ, ਮੇਰੇ ਕੋਲ ਡਿਗਰੀ ਹੈ, ਮੈਂ ਟ੍ਰਿਪਲ ਗ੍ਰੈਜੂਏਟ, ਟ੍ਰਿਪਲ ਪੋਸਟ ਗ੍ਰੈਜੂਏਟ ਹਾਂ, PhD ਲਾਅ ਕਰਦਾ ਪਿਆ, ਕਾਨੂੰਨ ਵੀ ਆਉਂਦਾ, ਹਿਸਾਬ ਵੀ ਆਉਂਦਾ, ਮੈਂ ਪਟਵਾਰੀ ਦਾ ਪਰਤ ਪਟਵਾਰ ਵੀ ਪੜ੍ਹਨੀ ਆਉਂਦੀ ਤੇ ਪਰਤ ਸਰਕਾਰ ਵੀ ਪੜ੍ਹਨੀ ਆਉਂਦੀ ਹੈ, ਤੇ ਮੈਥੇਮੈਟਿਕਸ ਵੀ ਸਿੱਖਿਆ ਕਿ ਇੰਨੇ ਬਟਾ ਇੰਨੇ ਬਰਾਬਰ ਇੰਨੇ ਗਜ ਥਾਂ ਨਿਕਲਦੀ ਹੈ, ਉਹ ਵੀ ਕੱਢਣੀ ਆਉਂਦੀ ਹੈ, ਤੇ ਤੈਨੂੰ ਨਹੀਂ ਆਉਂਦੀ, ਤੇ ਦੂਜੇ ਲੋਕ ਤਰ੍ਹਾਂ ਦੇ ਲੋਕ ਨੇ ਮੈਨੂੰ, ਮੈਂ ਕਰਨਾ ਨਹੀਂ ਚਾਹੁੰਦਾ, ਤੇ ਫਿਰ ਵਿਗੜਿਆ ਤਿਗੜਿਆਂ ਦਾ ਡੰਡਾ ਪੀਰ, ਤੇ ਮੇਰੇ ਕੋਲ ਜਿਹੜਾ ਡੰਡਾ ਉਹ ਕਾਲੇ ਰੰਗ ਦੀ ਸ਼ਾਹੀ ਵਾਲਾ, ਕਾਗਜ਼ ਤੇ ਚੱਲਦਾ, ਤੇ ਮੇਰੀ ਸ਼ਾਹੀ, ਉਹ ਸਾਡੀ ਬੈਟਰੀ ਮੁੱਕਦੀ ਨਹੀਂ, ਉਦਾਂ ਹੀ ਮੇਰੀ ਸ਼ਾਹੀ ਮੁੱਕਦੀ ਨਹੀਂ। ਮਤਲਬ ਸਾਹਿਬ ਮੇਰੀ ਸਿੱਧੀਆਂ ਗੱਲਾਂ, ਸਮਾਂ ਵੀ ਇਜਾਜ਼ਤ ਦੇ ਰਿਹਾ ਤੇ ਨਾਲ ਹੀ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਸਵਾਲ ਪੁੱਛਿਆ ਕਰੋ, ਤੁਹਾਡੇ ਜ਼ਹਿਨ ਦੇ ਵਿੱਚ ਕੋਈ ਸਵਾਲ ਹੁੰਦਾ ਕੋਈ ਮੁੱਦਾ ਚੁੱਕਿਆ ਕਰੋ, ਸਾਡੇ ਨਾਲ ਮੁੱਦਾ ਦਿਆ ਕਰੋ, ਜਿਹੜੀ ਨੌਲੇਜ ਹੋਏਗੀ ਮੌਕੇ ਤੇ ਡਿਸਕਸ ਕਰੂੰਗਾ, ਨਹੀਂ ਹੋਏਗੀ ਕਿਤਾਬ ਪੜ੍ਹ ਕੇ ਕਰੂੰਗਾ। ਮੈਂ ਕਹਿੰਦਾ ਤੁਸੀਂ ਖੁਦ ਵੀ ਵਕੀਲ ਬਣ ਸਕਦੇ ਹੋ, ਕਿਉਂਕਿ ਇੱਕ ਵਕੀਲ ਦੀ ਸਲਾਹ ਲੈ ਕੇ ਤੁਸੀਂ ਆਪਣੇ ਯਾਰਾਂ ਮਿੱਤਰਾਂ ਦੋਸਤਾਂ ਨੂੰ ਸਲਾਹ ਦੇ ਸਕਦੇ ਹੋ ਜਿਹੜਾ ਮੁਸੀਬਤ ਦੇ ਵਿੱਚ ਫਸਿਆ ਹੁੰਦਾ। ਕਈ ਵਾਰ ਹੁੰਦਾ ਕਿ ਅਸੀਂ ਯਾਰਾਂ ਦੋਸਤਾਂ ਦੇ ਵਿੱਚ ਖੜੇ ਹੁੰਦੇ ਹਾਂ, ਯਾਰਾਂ ਦੋਸਤ ਕੋਈ ਸਾਨੂੰ ਆਪਣੀ ਪ੍ਰੋਬਲਮ ਦੱਸਦਾ, ਆਪਣੀ ਸਮੱਸਿਆ ਦੱਸਦਾ, ਸਾਡੇ ਕੋਲ ਸੋਲਿਊਸ਼ਨ ਨਹੀਂ ਹੁੰਦਾ, ਪਰ ਉਹ ਜਿਵੇਂ ਹੁਣ ਤੁਸੀਂ ਸਾਡੇ ਸ਼ੋਅ ਨੂੰ ਵੇਖ ਰਹੇ ਹੋ ਸਕਦਾ ਕਿ ਤੁਹਾਡਾ ਯਾਰ ਮਿੱਤਰ ਉਸ ਵੇਲੇ ਨਾ ਜੁੜਿਆ ਹੋਵੇ, ਤੁਸੀਂ ਵੇਖ ਰਹੇ ਹੋ, ਤੁਸੀਂ ਉਸਦਾ ਸਵਾਲ ਪੁੱਛ ਸਕਦੇ ਹੋ, ਸਾਨੂੰ ਸਾਡੇ ਕੋਲ ਮੁੱਦਾ ਆਵੇਗਾ, ਮੁੱਦੇ ਦੇ ਉੱਤੇ ਅਸੀਂ ਚਰਚਾ ਕਰਾਂਗੇ। ਸੋ ਸਵਾਲ ਜਵਾਬ ਅਤੇ ਮੁੱਦੇ ਸਾਡੇ ਕੋਲ ਬਹੁਤ ਸੀ, ਕਰਨ ਵਾਲੇ ਵੀ ਸੀਗੇ। ਸੋ ਅੱਜ ਦਾ ਜਿਹੜਾ ਸ਼ੋਅ ਹੈ ਇੱਥੇ ਸੀਮਤ ਹੈ, ਕਿਉਂਕਿ ਸਮਾਂ ਵੀ ਇਜਾਜ਼ਤ ਮੰਗ ਰਿਹਾ। ਸੋ ਫਿਰ ਹਾਜ਼ਰ ਹੋਵਾਂਗੇ ਨਵੇਂ ਮੁੱਦੇ ਮਸਲਿਆਂ ਦੇ ਨਾਲ, ਸਾਨੂੰ ਦਿਓ ਇਜਾਜ਼ਤ, ਵੇਖਦੇ ਰਹੋ ਵਿਜ਼ਨ ਪੰਜਾਬ TV, ਹਰ ਕਦਮ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।